ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਭੰ ਗੁਰਪ੍ਰਸਾਦ ਜਪ ਆਦ ਸਾਚੋ ਜੁਗਾਦ ਸਾਚੋ ਹੈ ਭੀ ਸਾਚੋ ਨਾਨਕ ਹੋਸੀ ਭੀ ਸਾਚੋ ਆਦ ਸਾਚੋ ਜੁਗਾਦ ਸਾਚੋ ਹੈ ਭੀ ਸਾਚੋ ਨਾਨਕ ਹੋਸੀ ਭੀ ਸਾਚੋ। ਗੁਰੂ ਪਿਆਰੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਹਰ ਹਫ਼ਤੇ ਆਪ ਸਮੂਹ ਮਾਈ ਭਾਈ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਜੋ ਲੜੀਵਾਰ ਸ਼੍ਰੀ ਦਸਮ ਗ੍ਰੰਥ ਜੀ ਦੀ ਸ਼ਬਦ ਵਿਚਾਰ ਸਤਿਗੁਰੂ ਕਿਰਪਾ ਕਰਕੇ ਸੇਵਾ ਲੈ ਰਹੇ ਹਨ, ਉਸ ਦੇ ਰਾਹੀਂ ਆਪ ਸੰਗਤਾਂ ਦੇ ਦਰਸ਼ਨ ਦੀਦਾਰ ਕਰਨ ਵਾਸਤੇ, ਸੰਗਤਾਂ ਦੇ ਨਾਲ ਹਾਜ਼ਰੀ ਸਾਂਝੀ ਕਰਨ ਵਾਸਤੇ ਹਰ ਹਫ਼ਤੇ ਜਿਹੜਾ ਹੈ ਉਹ ਜੁੜਨ ਦਾ ਮੌਕਾ ਸਤਿਗੁਰੂ ਜੀ ਬਖਸ਼ਦੇ ਹਨ। ਅਤੇ ਪਿਛਲੇ ਹਫ਼ਤੇ ਤੱਕ ਜੋ ਸਤਿਗੁਰ ਸੱਚੇ ਪਾਤਸ਼ਾਹ ਨੇ ਸੇਵਾ ਲਈ ਹੈ, ਉਸ ਤੋਂ ਅੱਗੇ ਅੱਜ ਦੇ ਹਫ਼ਤੇ ਦੀ ਹਾਜ਼ਰੀ ਦੌਰਾਨ ਆਪ ਸੰਗਤਾਂ ਦੇ ਨਾਲ ਸਾਂਝ ਕਰਨ ਦਾ ਯਤਨ ਕਰ ਸਕਾਂ, ਕਿਰਪਾ ਕਰਕੇ ਮੇਰਾ ਸਤਿਗੁਰੂ ਅਤੇ ਆਪ ਸਮੂਹ ਸਾਧ ਸੰਗਤ ਫਤਿਹ ਪ੍ਰਵਾਨ ਕਰਕੇ ਆਗਿਆ ਬਖਸ਼ਿਸ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਸਤਿਗੁਰੂ ਜੀ ਕਿਰਪਾ ਕਰਨ, ਪਿਛਲੇ ਹਫ਼ਤੇ ਤੱਕ ਜੋ ਸਤਿਗੁਰ ਸੱਚੇ ਪਾਤਸ਼ਾਹ ਨੇ ਸੇਵਾ ਲਈ ਹੈ, ਉਸ ਤੋਂ ਅੱਗੇ ਅੱਜ ਦੇ ਇਸ ਹਾਜ਼ਰੀ ਦੇ ਵਿੱਚ ਆਪ ਸੰਗਤ ਦੇ ਨਾਲ ਸਾਂਝ ਕਰ ਸਕੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਦਾ ਏਕ ਰੂਪੰ ਸਭੈ ਲੋਕ ਭੂਪੰ ਅਜੇਯੰ ਅਜਾਯੰ ਸਿਰਨਿਯੰ ਸਹਾਯੰ ਤਪੈ ਖਗਪਾਨੰ ਮਹਾਲੋਕਦਾਨੰ ਭਵਿੱਖਿਯੰ ਭਵੇਯੰ ਨਮੋ ਨਿਰਜੁਰੇਯੰ। ਸੋ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਉਸ ਅਕਾਲ ਪੁਰਖ ਨੂੰ ਸੰਬੋਧਨ ਹੋ ਕਰਕੇ, ਯੁੱਧ ਦੇ ਅੰਦਰ ਮੈਦਾਨ ਦੇ ਅੰਦਰ ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ ਉਹ ਪਰਮਾਤਮਾ ਜਿਹੜਾ ਵੱਖੋ ਵੱਖਰੇ ਰੂਪ ਧਾਰਨ ਕਰਕੇ ਆਉਂਦਾ ਰਿਹਾ ਹੈ, ਤੇ ਆਪਣੀ ਸ਼ਕਤੀ ਦੇ ਨਾਲ, ਆਪਣੀ ਤਾਕਤ, ਆਪਣੇ ਬਲ ਦੇ ਨਾਲ ਵੱਡੇ ਵੱਡੇ ਦੇਵਤਾਂ ਦਾ, ਦਾਨਵਾਂ ਦਾ, ਰਾਕਸ਼ਸਾਂ ਦਾ ਨਾਸ਼ ਕਰਕੇ ਪਾਪਾਂ ਤੋਂ ਮੁਕਤੀ ਦਵਾਉਂਦਾ ਰਿਹਾ ਹੈ। ਸੋ ਸਤਿਗੁਰੂ ਕਿਰਪਾ ਕਰ ਰਹੇ ਹਨ ਕਿ ਜਿੱਥੇ ਖਾਲਸੇ ਨੂੰ ਵੀਰ ਰਸ ਬਖਸ਼ਣਾ ਸੀ, ਮੈਦਾਨੇ ਜੰਗ ਦੇ ਅੰਦਰ ਜੂਝਣ ਵਾਸਤੇ ਸਪਿਰਿਟ ਭਰਨੀ ਸੀ, ਫਿਰ ਉੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਭਗਤੀ ਦੀ, ਉਸ ਨਿਰੰਕਾਰ ਦੇ ਨਾਲ ਜੁੜਨ ਦੀ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਤੇ ਸਾਡੇ ਮਾਰਗਦਰਸ਼ਕ, ਸਾਡੇ ਗੁਰੂ, ਸਾਡੇ ਸਿਰਮੌਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਪਿਆ, ਉਹਨਾਂ ਨੂੰ ਕਿਰਪਾ ਕੀਤੀ ਕਿ ਸਿੱਖਾਂ ਦੇ ਰਹਿਬਰ ਵਜੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਗਏ। ਪਰ ਉੱਥੇ ਮੈਦਾਨੇ ਜੰਗ ਦੇ ਅੰਦਰ ਜੂਝਣ ਵਾਸਤੇ
ਜੋ ਬੇਅੰਤ ਬਾਣੀਆਂ ਦਸਮ ਗ੍ਰੰਥ ਦੇ ਵਿੱਚ ਤੇ ਦੂਸਰੇ ਗ੍ਰੰਥਾਂ ਦੇ ਵਿੱਚ ਸਤਿਗੁਰੂ ਨੇ ਦਰਜ ਕੀਤੀਆਂ ਨੇ, ਤਾਂ ਕਿ ਇਹਨਾਂ ਨੂੰ ਪੜ੍ਹ ਕੇ ਆਪਣਾ ਮਨੋਬਲ, ਆਪਣੇ ਮਨ ਦੀ ਅਵਸਥਾ ਐਡੀ ਉੱਚੀ ਕੀਤੀ ਜਾ ਸਕੇ, ਚੀਜ਼ਾਂ ਨੂੰ ਸਮਝਣ ਦਾ ਸਾਨੂੰ ਸਮਤ ਆ ਸਕੇ। ਦੁਨੀਆਂ ਦੇ ਵਿੱਚ ਰਹਿੰਦਿਆਂ, ਘਰ ਪਰਿਵਾਰ ਦੇ ਵਿੱਚ ਰਹਿੰਦਿਆਂ, ਸਮਾਜ ਦੇ ਵਿੱਚ ਰਹਿੰਦਿਆਂ, ਅਸੀਂ ਉਹੀ ਗੱਲਾਂ ਕਰਦੇ ਹਾਂ ਜਿਹੜੀਆਂ ਸਮਾਜ ਨੂੰ ਚੰਗੀਆਂ ਲੱਗਦੀਆਂ ਨੇ। ਅਸੀਂ ਉਹੀ ਬਚਨ ਬੋਲਦੇ ਹਾਂ ਸੰਗਤ ਜੀ ਜਿਹੜੇ ਸਮਾਜ ਨੂੰ ਚੰਗੇ ਲੱਗਣ। ਪਹਿਰਾਵਾ ਅਸੀਂ ਉਹ ਪਾਵਾਂਗੇ ਜਿਹੜਾ ਸਮਾਜ ਨੂੰ ਚੰਗਾ ਲੱਗੇ, ਤਾਂ ਜੋ ਦੇਖਣ ਵਾਲਾ ਕਵੇ ਵਧੀਆ ਵਧੀਆ ਕੱਪੜੇ ਪਾਏ ਨੇ। ਸਮਾਜ ਤੋਂ ਵੱਖਰਾ ਕੁਝ ਕਰਨਾ, ਲੋਕਾਂ ਦੀ ਸੋਚ ਤੋਂ ਵੱਖਰਾ ਕੁਝ ਕਰਨਾ ਤੇ ਜਿਹੜੀਆਂ ਮਾਨਤਾਵਾਂ ਮੰਨੀਆਂ ਜਾ ਰਹੀਆਂ ਨੇ ਉਹਨਾਂ ਦੇ ਉਲਟ ਕੁਝ ਕਾਰਜ ਕਰ ਦੇਣਾ, ਇਹ ਸਭ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੇ ਜਦੋਂ ਵੀ ਇਹ ਕਾਰਜ ਹੋਏ ਨੇ ਉਹਨਾਂ ਦੀ ਨਿੰਦਿਆ ਵੀ ਹੋਈ ਹੈ, ਉਹਨਾਂ ਦਾ ਵਿਰੋਧ ਵੀ ਹੋਇਆ ਹੈ, ਭਾਵੇਂ ਸਮਾਂ ਪਾ ਕੇ ਜਦੋਂ ਸਮਝ ਪਈ ਹੈ ਫਿਰ ਉਹਨਾਂ ਚੀਜ਼ਾਂ ਨੂੰ ਅਪਣਾ ਲਿਆ ਗਿਆ, ਪਰ ਜਦੋਂ ਕੋਈ ਨਵੀਂ ਗੱਲ ਆਉਂਦੀ ਹੈ ਤੇ ਸਭ ਤੋਂ ਪਹਿਲਾਂ ਉਹਦਾ ਜਿਹੜਾ ਹੈ ਉਹ ਵਿਰੋਧ ਹੀ ਹੁੰਦਾ ਹੈ। ਸੋ ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਭਾਈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੜ੍ਹਨਾ, ਗੁਰੂ ਕੀ ਬਾਣੀ ਸਰਵਣ ਕਰਨੀ, ਗੁਰੂ ਕੇ ਸਿਧਾਂਤ ਨੂੰ ਸਮਝਣਾ ਤੇ ਫਿਰ ਖਾਲਸੇ ਦੇ ਰੂਪ ਦੇ ਵਿੱਚ ਵਿਚਰ ਕੇ ਸਤਿਗੁਰ ਨੇ ਜੋ ਕਿਰਪਾ ਕੀਤੀ ਹੈ ਇਹਨਾਂ ਗ੍ਰੰਥਾਂ ਦਾ ਅਧਿਐਨ ਕੀਤਾ ਜਾਂਦਾ ਹੈ, ਤਾਂ ਜੋ ਉਸ ਸੁਰਤੀ ਨੂੰ, ਉਸ ਬਿਰਤੀ ਨੂੰ ਇਸ ਪੱਧਰ ਤੱਕ ਲਿਆਇਆ ਜਾ ਸਕੇ ਕਿ ਜਿੱਥੇ ਦੁਨੀਆਂ ਦੇ ਰਿਸ਼ਤੇ, ਕੇਵਲ ਸਰੀਰਾਂ ਨਾਲ ਸੰਬੰਧਿਤ ਰਿਸ਼ਤੇ ਜਾਂ ਕੇਵਲ ਸਰੀਰਾਂ ਨਾਲ ਸੰਬੰਧਿਤ ਕਿਰਿਆਵਾਂ ਦੇ ਵਿੱਚ ਹੀ ਸੁਰਤੀ ਨਾ ਫਸੀ ਰਹੇ, ਇਹਨਾਂ ਤੋਂ ਉੱਪਰ ਉੱਠ ਕਰਕੇ ਜਿਹੜਾ ਹੈ ਚੀਜ਼ਾਂ ਨੂੰ ਦੇਖਣ ਦੀ, ਸਮਝਣ ਦੀ ਸੋਝੀ ਆ ਜਾਵੇ। ਜਿਵੇਂ ਇੱਕ ਮਨੁੱਖੀ ਸਰੀਰ ਨੂੰ ਦੇਖ ਕੇ ਮਨੁੱਖ ਕੇਵਲ ਆਪਣੀਆਂ ਵਾਸਨਾਵਾਂ ਦੀਆਂ ਹੀ ਗੱਲਾਂ ਕਰ ਸਕਦਾ ਹੈ, ਪਰ ਉਸੇ ਹੀ ਮਨੁੱਖੀ ਸਰੀਰ ਨੂੰ ਦੇਖ ਕੇ ਇੱਕ ਸਰਜਨ, ਇੱਕ ਡਾਕਟਰ ਜਿਹੜਾ ਹੈ ਉਹ ਬਿਮਾਰੀ ਦਾ ਇਲਾਜ ਕਰਦਾ ਹੈ। ਉਹਦੇ ਵਾਸਤੇ ਇੱਕ ਮਾਸ ਦਾ ਲੋਥੜਾ ਹੁੰਦਾ ਹੈ, ਇਸ ਤੋਂ ਵੱਧ ਕੁਝ ਨਹੀਂ। ਤੇ ਵਾਸ਼ਨਾ ਦੇ ਭੁੱਖੇ ਮਨ ਵਾਸਤੇ ਸਰੀਰਾਂ ਦੇ ਅੰਗਾਂ ਦੀ ਸੁੰਦਰਤਾ, ਸਰੀਰਾਂ ਦੀ ਬਣਾਵਟ ਤੇ ਕਈ ਕੁਝ ਅਸੀਂ ਜਿਹੜੇ ਐਸੇ ਲਫ਼ਜ਼ ਆਮ ਜ਼ਮਾਨੇ ਅੰਦਰ ਸੰਗਤ ਜੀ ਸੁਣਨ ਨੂੰ ਮਿਲ ਜਾਂਦੇ ਨੇ ਵਰਤ ਲੈਂਦੇ ਹਾਂ। ਕਹਿਣ ਤੋਂ ਭਾਵ ਸਰੀਰ ਉਹੀ ਹੈ, ਪਰ ਦੇਖਣ ਵਾਲੇ ਦੀ ਤੇ ਸਮਝਣ ਵਾਲੇ ਦੀ ਜਿਹੜੀ ਹੈ ਬਿਰਤੀ ਤੇ ਸੁਰਤੀ ਦਾ ਉਹ ਫਰਕ ਹੈ। ਤੇ ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਪਿਤਾ ਜੀ ਦੀ ਇਸ ਰਹਿਮਤ ਨੂੰ, ਇਸ ਖਜ਼ਾਨੇ ਨੂੰ ਸਮਝਣ ਵਾਸਤੇ ਬਿਰਤੀ ਤੇ ਸੁਰਤੀ ਉਹ ਬਣਾਉਣੀ ਪੈਂਦੀ ਹੈ, ਤੇ ਫਿਰ ਜਾ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਇਸ। ਤੇ ਇੱਥੇ ਸਵਾਲ ਸੰਗਤ ਜੀ ਫਿਰ ਪੈਦਾ ਹੋ ਜਾਂਦਾ ਹੈ ਕਿ ਜੀ ਪਰਮਾਤਮਾ ਆਪ ਆ ਜਾਂਦਾ ਹੈ ਜੀ, ਸਾਹਮਣੇ ਖਲੋ ਜਾਂਦਾ ਹੈ? ਨਹੀਂ ਪਿਆਰਿਓ, ਜਦੋਂ ਕਿਤੇ ਕਾਰਜ ਕਰਨਾ ਹੈ, ਆਪ ਜੀ ਨੇ ਦੇਖਿਆ ਹੋਵੇਗਾ ਦੁਨਿਆਵੀ ਜੀਵਨ ਦੇ ਅੰਦਰ ਕੋਈ ਕਾਰਜ ਕਰਨਾ ਹੋਵੇ ਤੇ ਆਪਾਂ ਕਈ ਵਾਰੀ ਸਹਿਜੇ ਹੀ ਕਹਿ ਦਿੰਦੇ ਹਾਂ ਜੀ ਜਦੋਂ ਮੈਂ ਕੰਮ ਕਰਨ ਲੱਗਦਾ ਕੋਈ ਨਾ ਕੋਈ ਖੜੋਤ ਪੈ ਜਾਂਦੀ ਹੈ, ਜਦੋਂ ਮੈਂ ਕੰਮ ਨੂੰ ਹੱਥ ਲਾਉਣ ਲੱਗਦਾ ਕੁਛ ਨਾ ਕੁਛ ਹੋ ਜਾਂਦਾ ਹੈ, ਕੰਮ ਮੇਰਾ ਸਿਰੇ ਨਹੀਂ ਲੱਗ ਰਿਹਾ, ਹੋ ਜਾਂਦਾ ਹੈ ਨਾ ਜੀਵਨ ਦੇ ਵਿੱਚ। ਪਰ ਉਹ ਪਰਮਾਤਮਾ ਦੇ ਸੰਕੇਤ ਹੁੰਦੇ ਨੇ ਕਿ ਭਾਈ ਹਜੇ ਸਮਾਂ ਸਹੀ ਨਹੀਂ ਜਾਂ ਹਜੇ ਇਹ ਕਾਰਜ ਤੇਰੇ ਕਰਨ ਯੋਗ ਨਹੀਂ, ਇਸ ਕਰਕੇ ਆਨੇ ਬਹਾਨੇ ਤੈਨੂੰ ਉਹਨਾਂ ਕਾਰਜਾਂ ਤੋਂ ਉਹ ਪਰਮਾਤਮਾ ਟਾਲ ਦਿੰਦਾ ਹੈ। ਇਸੇ ਤਰ੍ਹਾਂ ਜਦੋਂ ਉਸ ਪਰਮਾਤਮਾ ਦੀ ਛਰਨ 'ਚ ਆ ਜਾਈਏ, ਉਹਦੇ ਹੁਕਮ ਤੇ ਉਹਦੀ ਭੈ ਭਾਵਨਾ ਉਹਨੂੰ ਮੰਨ ਲਈਏ, ਫਿਰ ਪੁੱਠੇ ਪਾਸੇ ਜਾਣ ਵਾਲਿਆਂ ਨੂੰ, ਖੋਟੀ ਮਤ ਵਾਲਿਆਂ ਨੂੰ ਤੇ ਵਿਕਾਰਾਂ ਦੇ ਵਸ ਹੋ ਕਰਕੇ ਜਦੋਂ ਇਹ ਸਰੀਰ ਫਿਰ ਵਿਚਰਦਾ ਹੈ ਤੇ ਉਹ ਪਰਮਾਤਮਾ ਆਪ ਅੱਗੇ ਹੋ ਕਰਕੇ ਹੱਥ ਦੇ ਕੇ ਰੱਖ ਲੈਂਦਾ ਕਿ ਭਾਈ ਨਹੀਂ ਇਹ ਤੇਰਾ ਰਾਹ ਨਹੀਂ, ਤੇ ਤੇਰੇ ਮਨ ਅੰਦਰ ਹੀ ਐਸਾ ਫੁਰਨਾ ਬਣਾ ਲੈਂਦਾ ਕਿ ਨਹੀਂ ਮੈਂ ਗੁਰੂ ਕਾ ਸਿੱਖ ਹਾਂ ਤੇ ਮੈਂ ਇਸ ਰਸਤੇ ਨਹੀਂ ਚੱਲਣਾ। ਫਿਰ ਉਹ ਆਪਣੀ ਸ਼ਰਨ ਆਇਆਂ ਦਾ ਆਪ ਰਾਖਾ ਬਣ ਜਾਂਦਾ ਹੈ, ਚੰਗੇ ਮਾੜੇ ਦੀ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਸੋਝੀ ਜਿਹੜਾ ਹੈ ਉਹ ਬਖਸ਼ ਦਿੰਦੇ ਹਨ। ਤਪੈ ਖਗ ਪਾਲੰ ਮਹਾਲੋਕ ਦਾਨੰ ਭਵਿਖਿਅੰ ਭਵੇਯੰ ਨਮੋ ਨਿਰਜੁਰੇਯੰ। ਤੇ ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਹਨ ਕਿ ਉਹਦੇ ਹੱਥ ਦੇ ਵਿੱਚ ਤਲਵਾਰ ਸੋਭ ਰਹੀ ਹੈ, ਸ੍ਰੀ ਸਾਹਿਬ ਉਹਦੇ ਹੱਥ ਦੇ ਵਿੱਚ ਸੋਭਦੀ ਹੈ। ਖਗ ਪਾਲੰ, ਖਗ ਕਿਹਾ ਜਾਂਦਾ ਹੈ ਤਲਵਾਰ ਨੂੰ, ਕਿਰਪਾਨ ਨੂੰ,
ਪਾਨੰਗ ਜਿਹਨੇ ਧਾਰਨ ਕੀਤੀ ਹੋਈ ਹੈ, ਪਾਨ ਕੀਤਾ ਹੋਇਆ, ਪਹਿਨੀ ਹੋਈ ਹੈ। ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਉਸਨੇ ਆਪਣੇ ਹੱਥਾਂ ਦੇ ਵਿੱਚ ਤਲਵਾਰ ਸ੍ਰੀ ਸਾਹਿਬ ਧਾਰਨ ਕੀਤੀ ਹੋਈ ਹੈ, ਜਿਹੜੀ ਜ਼ੁਲਮਾਂ ਦਾ ਨਾਸ਼ ਕਰਨ ਵਾਸਤੇ ਉਤਾਵਲੀ ਰਹਿੰਦੀ ਹੈ, ਪਾਪਾਂ ਦਾ ਨਾਸ਼ ਕਰਨ ਵਾਸਤੇ ਉਤਾਵਲੀ ਰਹਿੰਦੀ ਹੈ, ਆਪਣੇ ਪਿਆਰਿਆਂ ਦੀ ਰਾਖੀ ਕਰਨ ਵਾਸਤੇ ਵਰਤੀ ਜਾਂਦੀ ਹੈ, ਨਾ ਕਿ ਕਿਸੇ ਨੂੰ ਡਰਾਉਣ ਤੇ ਧਮਕਾਉਣ ਵਾਸਤੇ। ਤੇ ਸਤਿਗੁਰੂ ਕਿਰਪਾ ਕਰ ਰਹੇ ਨੇ ਕਿ ਉਹ ਜਿਹੜਾ ਸਭ ਤੋਂ ਵੱਡਾ ਦਾਨੀ ਹੈ, ਲੋਕਾਂ ਪਰਲੋਕਾਂ ਦੇ ਵਿੱਚ ਸਭ ਤੋਂ ਵੱਡਾ ਦਾਨਵੀਰ ਜਿਹੜਾ ਉਹ ਪਰਮਾਤਮਾ, ਉਹ ਵਾਹਿਗੁਰੂ ਆਪ ਹੈ। ਤਪੈ ਖੱਗ ਪਾਨੰਗ ਮਹਾਲੋਕ ਦਾਨੰਗ, ਇੱਥੇ ਵੀ ਤੇ ਉੱਥੇ ਵੀ ਜੇਕਰ ਕੋਈ ਦੇ ਸਕਦਾ ਹੈ ਦਾਨ, ਸੰਗਤ ਜੀ ਕਿੱਥੇ ਕੀਤਾ ਜਾਂਦਾ ਹੈ? ਕਈ ਵਾਰ ਅਸੀਂ ਆਪਣੇ ਮਨ ਦੇ ਵੱਸ ਹੋ ਕਰਕੇ ਇਹ ਗੱਲ ਕਹਿ ਜਾਂਦੇ ਹਾਂ ਜੀ ਅਸੀਂ ਗੁਰਦੁਆਰੇ ਨੂੰ ਆਹ ਚੀਜ਼ ਦਾਨ ਕਰ ਦਿੱਤੀ, ਜਾਂ ਜੀ ਮੈਂ ਫਲਾਣੀ ਵਸਤੂ ਫਲਾਣੇ ਬੰਦੇ ਨੂੰ ਦਾਨ ਕਰ ਦਿੱਤੀ। ਪਰ ਯਾਦ ਕਰਿਓ ਕਿ ਦਾਨ ਕਰਨ ਵਾਲਾ ਦਾਤਾ ਹੁੰਦਾ ਹੈ, ਤੇ ਦਾਤਾ ਉਹ ਹੈ ਜਿਹਦੇ ਕੋਲ ਦਾਤਾ ਹੋਣ, ਜਿਹਦੀਆਂ ਆਪਣੀਆਂ ਹੋਣ ਤੇ ਆਪਣੇ ਭੰਡਾਰਿਆਂ ਚੋਂ ਕਿਸੇ ਨੂੰ ਕੁਛ ਦੇ ਸਕੇ। ਪਰ ਜਦੋਂ ਸਤਿਗੁਰੂ ਜੀ ਦੀ ਬਾਣੀ ਨੂੰ ਪੜ੍ਹ ਕੇ ਇਹ ਗੱਲ ਸਮਝ ਆ ਜਾਂਦੀ ਹੈ ਕਿ ਮੇਰਾ ਮੁਝਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਧਕੋ ਸੌਂਪਤੇ ਕਿਆ ਲਾਗੈ ਮੇਰਾ, ਹੇ ਸਤਿਗੁਰੂ ਮੇਰਾ ਤੇ ਹੈ ਕੁਝ ਨਹੀਂ, ਇਹ ਸਭ ਕੁਝ ਮੈਨੂੰ ਬਖਸ਼ਣ ਵਾਲਾ ਤੂੰ ਹੈ, ਤੇ ਤੇਰੀਆਂ ਹੀ ਦਿੱਤੀਆਂ ਦਾਤਾਂ ਦੇ ਵਿੱਚੋਂ ਜੇਕਰ ਮੈਂ ਕਿਤੇ ਕੋਈ ਧਨ ਮਾਲ, ਕੋਈ ਮਾਇਆ ਰੂਪੀ, ਕੋਈ ਲੰਗਰਾਂ ਦੇ ਰੂਪ ਦੇ ਵਿੱਚ, ਜਾਂ ਕੋਈ ਵਸਤਰਾਂ ਦੇ ਰੂਪ ਦੇ ਵਿੱਚ, ਕੋਈ ਦਵਾਈ ਬੂਟੀ ਦੇ ਰੂਪ ਦੇ ਵਿੱਚ, ਜਾਂ ਕਿਸੇ ਵੀ ਰੂਪ ਦੇ ਵਿੱਚ ਕਿਸੇ ਦੂਸਰੇ ਵਿਅਕਤੀ ਦੀ ਸਹਾਇਤਾ ਕਰ ਦਿੱਤੀ, ਤੇ ਫਿਰ ਮੈਂ ਕਿਵੇਂ ਕਹਿ ਸਕਦਾ ਕਿ ਜੀ ਮੈਂ ਦਾਨ ਕੀਤਾ ਹੈ? ਜੇ ਤਾਂ ਮੇਰਾ ਹੋਵੇ ਤਾਂ ਫਿਰ ਹੀ ਮੈਂ ਦਾਨ ਕਰਾਂ ਨਾ, ਦਾਤਾਂ ਮੇਰੀਆਂ ਹੋਣ ਤਾਂ ਕਿਸੇ ਨੂੰ ਦੇਵਾਂ, ਜੇ ਮੈਂ ਦਾਤਾ ਹੋਵਾਂ ਮੈਂ ਤੇ ਆਪ ਮੰਗਤਾ ਤੇਰੇ ਦਰਦਾ, ਤੇਰੇ ਤੋਂ ਮੰਗ ਮੰਗ ਕੇ ਲਈਆਂ ਨੇ, ਤੇਰੇ ਮੂਹਰੇ ਅਰਦਾਸਾਂ ਬੇਨਤੀਆਂ ਕਰਕੇ ਤੇ ਤੂੰ ਮੇਰਾ ਘਰ ਭਰਿਆ ਹੈ, ਤੇ ਤੇਰੇ ਭਰੇ ਹੋਏ ਭੰਡਾਰਿਆਂ ਦੇ ਵਿੱਚੋਂ ਜੇਕਰ ਮੈਂ ਕਿਸੇ ਹੋਰ ਵਿਅਕਤੀ ਦੇ ਨਾਲ ਕੋਈ ਸਾਂਝ ਕਰ ਦਿੱਤੀ, ਤੇਰੇ ਭੰਡਾਰਿਆਂ ਚੋਂ ਕੋਈ ਚੀਜ਼ ਕੋਈ ਵਸਤੂ ਮੈਂ ਕਿਸੇ ਨੂੰ ਦੇ ਦਿੱਤੀ, ਤੇ ਮਤ ਖਿਆਲ ਕਰੀ ਮਨਾ ਕਿ ਤੂੰ ਦਾਤਾ ਹੈ, ਇਹ ਦਾਤਾਂ ਉਸ ਪਰਮਾਤਮਾ ਦੀਆਂ ਸਨ, ਤੂੰ ਤੇ ਇੱਕ ਵਰਤਾਵਾ ਬਣ ਕੇ ਵਰਤਾਈਆਂ ਹਨ। ਤੇ ਇੱਥੇ ਸਤਿਗੁਰੂ ਜੀ ਫਿਰ ਜ਼ਿਕਰ ਕਰਦੇ ਨੇ ਮਹਾਲੋਕ ਦਾਨੰਗ, ਕਿ ਇਹਨਾਂ ਲੋਕਾਂ ਪਰਲੋਕਾਂ ਦੇ ਵਿੱਚ ਜੇਕਰ ਕੋਈ ਦਾਤਾ ਹੈ ਤੇ ਉਹ ਕੇਵਲ ਉਹ ਨਿਰੰਕਾਰ ਹੈ, ਬਾਕੀ ਸਭ ਉਹਦੇ ਅਧੀਨ ਨੇ, ਉਹਦੀਆਂ ਦਿੱਤੀਆਂ ਬਖਸ਼ਿਸ਼ਾਂ, ਉਹਦੀਆਂ ਦਿੱਤੀਆਂ ਦਾਤਾਂ ਨੂੰ ਮਾਣ ਰਹੇ ਨੇ, ਤੇ ਉਹਨਾਂ ਨੂੰ ਹੀ ਗਾਂਹ ਅੱਗੇ ਦਾਨ ਕਰਕੇ ਮਨ ਅੰਦਰ ਇੱਕ ਭੁਲੇਖਾ ਪਾਲ ਲੈਂਦੇ ਨੇ ਕਿ ਜੀ ਸ਼ਾਇਦ ਮੈਂ ਦਾਨ ਕਰ ਦਿੱਤਾ, ਜਾਂ ਗੁਰਦੁਆਰੇ ਨੂੰ ਮੈਂ ਕੋਈ ਦਾਨ ਕਰ ਦਿੱਤਾ। ਭਾਈ ਨਹੀਂ, ਇਹ ਕਦੇ ਵੀ ਇਸ ਮਨ ਦੇ ਅੰਦਰ ਇਹ ਭੁਲੇਖਾ ਨਹੀਂ ਪਾਲਣਾ ਕਿ ਮੈਂ ਕੁਝ ਦਿੱਤਾ ਹੈ ਜਾਂ ਮੈਂ ਦਾਨ ਕੀਤਾ ਹੈ। ਅਸੀਂ ਦਾਨ ਕਰਨ ਦੇ ਯੋਗ ਸੰਗਤ ਜੀ ਨਹੀਂ, ਉਹ ਦਾਤਾ ਹੈ ਜਿਹੜਾ ਦਾਨ ਕਰ ਸਕਦਾ, ਅਸੀਂ ਤੇ ਆਪ ਉਹਦੇ ਦਰ ਦੇ ਮੰਗਤੇ ਹਾਂ, ਤੇ ਮੰਗਤਾ ਕਦੇ ਦਾਨ ਨਹੀਂ ਕਰਦਾ, ਦਾਤਾ ਹਮੇਸ਼ਾ ਦਾਨ ਕਰਦਾ ਹੈ। ਤੇ ਜੇਕਰ ਦੁਨਿਆਵੀ ਰੂਪ 'ਚ ਅਸੀਂ ਇਸ ਗੱਲ ਨੂੰ ਸਮਝਣਾ ਹੋਵੇ, ਕਿਉਂਕਿ ਅੱਜ ਕੱਲ੍ਹ ਦੇ ਵਿਦਵਾਨਾਂ ਦਾ ਜ਼ੋਰ ਸੰਗਤ ਜੀ ਬਹੁਤ ਜ਼ਿਆਦਾ ਹੈ, ਗਿਆਨ ਗਿਆਨ ਕਹਿ ਕਰਕੇ ਲੋਕਾਂ ਦੀ ਅੱਖਾਂ ਦੇ ਉੱਪਰ ਜਿਹੜਾ ਪਰਦਾ ਪਾਇਆ ਜਾ ਰਿਹਾ ਹੈ, ਉਹ ਤੇ ਫਿਰ ਇਹੀ ਗੱਲ ਕਹਿਣਗੇ ਜੀ ਪੈਸਾ ਮੇਰਾ, ਘਰ ਬਾਰ ਮੇਰਾ, ਧਨ ਦੌਲਤ ਮੇਰੀ, ਤੇ ਤੁਸੀਂ ਕਿੱਦਾਂ ਕਹਿ ਦਿੱਤਾ ਜੀ ਸਾਡਾ ਨਹੀਂ। ਪਰ ਯਾਦ ਰੱਖਿਓ ਕਿ ਜਿਹੜਾ ਘਰ ਬਾਰ ਹੈ ਪਹਿਲਾਂ ਤੁਹਾਡੇ ਮਾਂ ਬਾਪ ਦਾ ਸੀ, ਤੇ ਉਦੋਂ ਤੋਂ ਬਾਅਦ ਤੁਹਾਨੂੰ ਮਿਲਿਆ, ਤੁਹਾਡੇ ਤੋਂ ਬਾਅਦ ਤੁਹਾਡੇ ਬੱਚਿਆਂ ਨੂੰ ਮਿਲ ਜਾਣਾ। ਸਥਿਰ ਤੇ ਹੈ ਨਹੀਂ ਕੋਈ ਵਸਤੂ, ਜੇ ਤੇ ਤੇਰੀ ਹੁੰਦੀ ਤਾਂ ਤੂੰ ਨਾਲ ਲੈ ਜਾਂਦਾ ਜਾਂ ਨਾਲ ਲੈ ਕੇ ਪੈਦਾ ਹੁੰਦਾ, ਇਸ ਧਰਤੀ ਤੇ ਆ ਕੇ ਸਭ ਕੁਝ ਮਿਲਿਆ ਨਾ, ਤੇ ਜਿਵੇਂ ਖਾਲੀ ਹੱਥ ਆਇਆ ਸੀ ਉਵੇਂ ਖਾਲੀ ਹੱਥ ਇਸ ਧਰਤੀ ਤੋਂ ਜਾਵੇਂਗਾ, ਫਿਰ ਕਿੱਦਾਂ ਕਹਿ ਸਕਦਾ ਕਿ ਭਾਈ ਇਹ ਮੇਰਾ, ਇਹ ਸਰੀਰ ਵੀ ਤੇਰਾ ਨਹੀਂ, ਇਹ ਵੀ ਇਸ ਧਰਤੀ ਤੇ ਆਇਆ ਜਦੋਂ ਮਾਤਾ ਦੇ ਗਰਭ ਦੇ ਅੰਦਰ ਪਰਮਾਤਮਾ ਨੇ ਕਿਰਪਾ ਕੀਤੀ, ਆਤਮਾ ਨੇ ਆਣ ਕੇ ਪ੍ਰਵੇਸ਼ ਕੀਤਾ ਹੈ ਉਸ ਸਰੀਰ ਦੇ ਅੰਦਰ ਜਿਹੜਾ ਮਾਤਾ ਦੇ ਗਰਭ 'ਚ ਪੈਦਾ ਹੋਇਆ ਇਸ ਧਰਤੀ ਤੇ, ਤੇ ਫਿਰ ਆਤਮਾ ਰੂਪੀ ਅੰਸ਼ ਜਦੋਂ ਫਿਰ ਭੌਰ ਉਡਾਰੀ ਮਾਰਦਾ ਹੈ ਅੰਤ ਵੇਲੇ, ਤੇ ਇਹ ਸਰੀਰ ਵੀ ਤਾਂ ਇੱਥੇ ਛੱਡ ਕੇ ਜਾਣਾ ਪੈਂਦਾ ਨਾ ਜਿਹੜਾ ਇਸ ਦੁਨੀਆਂ ਤੇ ਮਿਲਿਆ ਸੀ। ਫਿਰ ਇਸ ਦੁਨੀਆਂ ਤੇ ਮਿਲੇ ਹੋਏ ਧਨ ਪਦਾਰਥ ਮਾਲ, ਦੁਨਿਆਵੀ ਲੋਕਾਂ ਦਾ ਕਿਤਾਬਾਂ ਦਾ ਗਿਆਨ,
ਦੁਨਿਆਵੀ ਵਸਤਾਂ ਮਾਇਆ ਧਨ ਦੌਲਤ ਆਦਿਕ ਜੋ ਇਸ ਧਰਤੀ ਤੇ ਮਿਲਿਆ ਹੈ ਉਹ ਇਸ ਧਰਤੀ ਤੇ ਹੀ ਛੱਡਣਾ ਪਵੇਗਾ। ਕੁਝ ਨਾਲ ਜਾਣ ਵਾਲਾ ਨਹੀਂ, ਸਾਡਾ ਕੁਝ ਨਹੀਂ। ਤੇ ਹੁਣ ਤਰਕਸ਼ੀਲ ਇਹ ਵੀ ਗੱਲ ਕਹਿਣਗੇ ਜੀ ਫਿਰ ਗੁਰਬਾਣੀ ਵੀ ਤੇ ਇਸੇ ਧਰਤੀ ਤੇ ਆਣ ਕੇ ਸਿੱਖ ਰਹੇ ਹਾਂ, ਸ਼ਬਦ ਵੀ ਇਸ ਧਰਤੀ ਤੇ ਆਣ ਕੇ ਪੜ੍ਹਿਆ ਹੈ, ਸੁਣਿਆ ਹੈ, ਵਿਚਾਰਿਆ ਹੈ। ਪਰ ਯਾਦ ਰੱਖਿਓ ਗੁਰਮੁਖੋ, ਦੁਨਿਆਵੀ ਪੜ੍ਹਾਈ ਦਾ ਤੇ ਗੁਰੂ ਕੀ ਗੁਰਬਾਣੀ ਦਾ 100 ਕੋਹਾਂ ਦਾ ਫਰਕ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸਰਾ ਕਰੀ ਗਿਆਨ ਵੇ ਲਾਲੋ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਕਿ ਇਹ ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਇਹ ਦੇਖਣ ਨੂੰ ਸਾਨੂੰ ਲੱਗਦਾ ਹੈ ਕਿ ਭਾਈ ਇਸ ਧਰਤੀ ਤੇ ਸਾਨੂੰ ਪ੍ਰਾਪਤ ਹੋਈ ਹੈ, ਪਰ ਇਹ ਉਸ ਨਿਰੰਕਾਰ ਦੀ ਆਪ ਬਾਣੀ ਹੈ। ਜਿਵੇਂ ਆਤਮਾ ਰੂਪੀ ਅੰਸ਼ ਉਸ ਪਰਮਾਤਮਾ ਨੇ ਇਸ ਧਰਤੀ ਤੇ ਭੇਜਿਆ ਹੈ ਤੇ ਆਪਣੇ ਪਿਆਰਿਆਂ ਦੇ ਰਾਹੀਂ ਅਲਾਹੀ ਬਾਣੀ ਅਕਾਲੀ ਬਾਣੀ ਉਸ ਪਰਮਾਤਮਾ ਨੇ ਆਪ ਇਸ ਧਰਤੀ ਤੇ ਭੇਜੀ ਹੈ ਉਸ ਆਤਮਾ ਦੀ ਖੁਰਾਕ ਵਾਸਤੇ। ਇਹ ਸਰੀਰ ਇਸ ਧਰਤੀ ਤੇ ਪੈਦਾ ਹੋਇਆ ਹੈ ਇਸ ਸਰੀਰ ਦੀ ਖੁਰਾਕ ਵਾਸਤੇ, ਇਸ ਸਰੀਰ ਦੀ ਪੂਰਤੀ ਵਾਸਤੇ ਸਤਿਗੁਰ ਨੇ ਸਾਧਨ ਬਣਾਏ ਨੇ। ਤੇ ਮਤਾ ਇਹ ਖਿਆਲ ਕਰਿਓ ਕਿ ਸਤਿਗੁਰ ਨੇ ਆਤਮਾ ਦਾ ਅੰਸ਼ ਸਰੀਰ 'ਚ ਭੇਜਿਆ ਤੇ ਆਤਮਾ ਦੀ ਤ੍ਰਿਪਤੀ ਵਾਸਤੇ, ਆਤਮਾ ਦੇ ਉਧਾਰ ਵਾਸਤੇ ਸਤਿਗੁਰ ਨੇ ਕੋਈ ਸਾਧਨ ਨਹੀਂ ਦਿੱਤਾ। ਆਤਮਾ ਦੀ ਖੁਰਾਕ ਬਾਣੀ ਰੂਪ ਸਤਿਗੁਰ ਸੱਚੇ ਪਾਤਸ਼ਾਹ ਨਿਰੰਕਾਰ ਨੇ ਆਪ ਭੇਜੀ ਹੈ ਅਕਾਲ ਪੁਰਖ ਨੇ, ਜੋ ਗੁਰੂ ਸਾਹਿਬਾਨ ਜੀ ਨੇ ਪ੍ਰਚਾਰ ਕਰਕੇ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਦਰਜ ਕਰਕੇ ਸਾਡੇ ਵਾਸਤੇ ਇੱਕ ਖਜ਼ਾਨਾ ਸਾਨੂੰ ਬਖਸ਼ ਦਿੱਤਾ। ਸੋ ਇਹ ਕੇਵਲ ਖਜ਼ਾਨਾ ਹੈ ਜਿਹਨੂੰ ਪੜ੍ਹਿਆ, ਜਿਹਨੂੰ ਸੁਣਿਆ, ਜਿਹਦਾ ਸਰਵਣ ਕੀਤਿਆਂ ਆਪਣੇ ਮਨ ਦਾ ਤੇ ਆਪਣੇ ਤਨ ਦਾ ਉਧਾਰ ਹੋਣਾ ਹੈ। ਤੇ ਇਸ ਜੀਵ ਆਤਮਾ ਨੇ ਇਹ ਬਖਸ਼ਿਸ਼ ਕੀਤੀ ਹੋਈ ਸਤਿਗੁਰ ਦੀ ਬਾਣੀ ਦਾ ਲਾਹਾ ਪ੍ਰਾਪਤ ਕਰਕੇ ਆਪਣੇ ਆਪ ਨੂੰ ਤ੍ਰਿਪਤ ਕਰਨਾ ਹੈ ਤੇ ਇਹ ਤੇਰੇ ਨਾਲ ਜਾਣੀ ਹੈ। ਕਿਉਂ? ਕਿਉਂਕਿ ਭਾਈ ਇਹ ਅਕਾਲ ਪੁਰਖ ਦਾ ਫਰਮਾਨ ਹੈ, ਦੁਨਿਆਵੀ ਗਿਆਨ ਤੇਰੇ ਨਾਲ ਕਦੇ ਨਹੀਂ ਜਾਣਾ। ਤੇ ਸਤਿਗੁਰੂ ਜੀ ਇੱਥੇ ਕਿਰਪਾ ਕਰਦੇ ਨੇ, ਮਹਾਲੋਕ ਦਾਨੰਗ, ਜਿਹੜਾ ਦੇਣ ਵਾਲਾ ਜਿਹੜਾ ਦਾਤਾ ਹੈ, ਉਸ ਦਾਤੇ ਦਾ ਸ਼ੁਕਰਾਨਾ ਕਰਦਿਆਂ ਉਸ ਪਰਮਾਤਮਾ ਦਾ ਧਿਆਨ ਰੱਖ ਤੇ ਆਪਣੇ ਆਪ ਨੂੰ ਦਾਤਾ ਸਮਝ ਕੇ ਕਦੇ ਭੁਲੇਖਿਆਂ 'ਚ ਨਾ ਤੁਰਿਆ ਫਿਰ ਭਾਈ। ਭਵਿੱਖਿਅੰ ਭਵੇਅੰ ਨਮੋ ਨਿਰਜੁਰੇਅੰ। ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਉਹ ਪਰਮਾਤਮਾ ਜਿਹੜਾ ਭਵਿੱਖ ਕਾਲ ਦੇ ਵਿੱਚ ਜਿਸਦਾ ਕੋਈ ਜੋੜ ਨਹੀਂ, ਭਵਿੱਖ ਕਿਹਾ ਜਾਂਦਾ ਹੈ ਆਉਣ ਵਾਲੇ ਸਮੇਂ ਨੂੰ ਤੇ ਵਰਤਮਾਨ ਕਿਹਾ ਜਾਂਦਾ ਹੈ ਜਿਹੜਾ ਸਮਾਂ ਚੱਲ ਰਿਹਾ ਹੈ, ਪਾਸਟ ਜਿਹੜਾ ਬੀਤ ਚੁੱਕਾ ਹੈ, ਪ੍ਰੈਜੈਂਟ ਜਿਹੜਾ ਚੱਲ ਰਿਹਾ ਹੈ ਤੇ ਫਿਊਚਰ ਜਿਹੜਾ ਆਉਣ ਵਾਲਾ ਹੈ। ਤੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ ਕਿ ਵਰਤਮਾਨ ਜਿਹੜਾ ਸਮਾਂ ਚੱਲ ਰਿਹਾ ਹੈ ਤੇ ਆਉਣ ਵਾਲੇ ਸਮੇਂ ਦਾ ਉਸ ਅਕਾਲ ਪੁਰਖ ਨੂੰ ਕੇਵਲ ਗਿਆਨ ਹੈ, ਉਹਨੂੰ ਪਤਾ ਹੈ ਤੇ ਉਹਦਾ ਜੋੜ ਕੋਈ ਨਹੀਂ, ਉਹਦੇ ਬਰਾਬਰ ਉਹਦੇ ਤੁੱਲ ਕੋਈ ਚੀਜ਼ ਨਹੀਂ ਜਿਹੜੀ ਇਸ ਗੱਲ ਨੂੰ ਸਮਝ ਸਕੇ। ਤੇ ਮੈਂ ਉਸ ਨਿਰੰਕਾਰ ਉਸ ਪਰਮਾਤਮਾ ਨੂੰ ਜਿਹੜਾ ਭੂਤਕਾਲ ਭਵਿੱਖ ਕਾਲ ਤੇ ਵਰਤਮਾਨ ਕਾਲ ਸਭ ਕਾਲਾਂ ਦਾ ਮਾਲਕ ਹੈ, ਰਾਜਾਨ ਰਾਜ ਭਾਨਾਨ ਭਾਨ ਉਪਮਾ ਮਹਾਨ, ਜਿਹੜਾ ਮਹਾਨ ਉਪਮਾ ਦਾ ਮਾਲਕ ਹੈ ਜਿਹਦੇ ਬਰਾਬਰ ਜਿਹਦੇ ਤੁੱਲ ਕੋਈ ਨਹੀਂ, ਉਹਨੂੰ ਮੈਂ ਨਮਸਕਾਰ ਕਰਦਾ ਹਾਂ। ਨਮੋ ਨਿਰਜੁਰੇਅੰ, ਉਸ ਪਰਮਾਤਮਾ ਨੂੰ, ਉਸ ਵਾਹਿਗੁਰੂ ਨੂੰ, ਉਸ ਅਕਾਲ ਪੁਰਖ ਨੂੰ ਮੈਂ ਨਮਸਕਾਰ ਕਰਦਾ ਹਾਂ। ਨਿਰਜੁਰੇਅੰ, ਜਿਸਦਾ ਜੋੜ ਕੋਈ ਨਹੀਂ, ਭਾਵ ਜਿਹਦੇ ਬਰਾਬਰ ਜਿਹਦੇ ਤੁੱਲ ਹੋਰ ਕੋਈ ਦੂਜਾ ਹੈ ਹੀ ਨਹੀਂ। ਮਦੋ ਮਾਨ ਮੁੰਡੰ ਸੁੰਭ ਰੁੰਡ ਝੁੰਡੰ ਸਿਰੰ ਸੇਤ ਛਤਰੰ ਲਸੰ ਹਾਥ ਅਤਰੰ ਸੁਣੇ ਨਾਦ ਭਾਰੀ ਤਸੈ ਛਤਰ ਧਾਰੀ ਦਿਸਾ ਵਸਤਰ ਰਾਜੰ ਸੁਣੇ ਦੋਖ ਭਾਜੰ। ਤੇ ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਨੇ, ਮਦੋ ਮਾਨ ਮੁੰਡੰ ਸੁੰਭ ਰੁੰਡ ਝੁੰਡੰ ਸਿਰੰ ਸੇਤ ਛਤਰੰ ਲਸੰ ਹਾਥ ਅਤਰੰ। ਉਹ ਪਰਮਾਤਮਾ, ਉਹ ਵਾਹਿਗੁਰੂ ਜਿਹੜਾ ਮਦ ਵਰਗੇ ਦੈਂਤਾਂ ਦਾ ਨਾਸ਼ ਕਰਨ ਵਾਲਾ ਹੈ। ਮਦ ਨਾਂ ਦਾ ਦੈਂਤ ਇੱਕ ਸੰਗਤ ਜੀ ਹੋਇਆ ਹੈ, ਜਦੋਂ ਇਤਿਹਾਸ ਪੜ੍ਹਦੇ ਹਾਂ, ਦੂਸਰੇ ਧਰਮ ਗ੍ਰੰਥਾਂ ਦਾ ਅਧਿਐਨ ਕਰਦੇ ਹਾਂ, ਫਿਰ ਪਤਾ ਚੱਲਦਾ ਹੈ। ਤੇ ਇਸ ਤੋਂ ਫਿਰ ਇਹ ਗੱਲਾਂ ਪਤਾ ਲੱਗਦੀਆਂ ਨੇ ਕਿ ਜਿਵੇਂ ਮਹਿਖਾਸੁਰ ਵਰਗੇ ਆਦਿਕ ਦੈਂਤ ਹੋਏ ਨੇ,
ਉਹਨਾਂ ਦਾ ਵੱਧ ਕੀਤਾ ਹੈ। ਇੱਥੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ ਕਿ ਮਧੂ ਜਿਹੜਾ ਮਧੂ ਨਾਂ ਦਾ ਇੱਕ ਦੈਂਤ ਹੋਇਆ ਹੈ ਉਸ ਨੂੰ ਮਾਰਨ ਵਾਲਾ, ਉਸ ਨੂੰ ਖਤਮ ਕਰਨ ਵਾਲਾ ਅਤੇ ਪਾਪੀਆਂ ਦੇ ਧੜਾਂ ਦੇ ਧੜ ਭਾਵ ਸਮੂਹਾਂ ਦੇ ਸਮੂਹਾਂ ਦਾ ਅੰਤ ਕਰ ਦੇਣ ਵਾਲਾ, ਅਨੇਕਾਂ ਹੀ ਦੈਂਤਾਂ ਦਾ ਦਾਨਵਾਂ ਦਾ ਨਾਸ਼ ਕਰਨ ਵਾਲਾ ਜਿਹੜਾ ਪਰਮਾਤਮਾ ਹੈ ਉਸ ਪਰਮਾਤਮਾ ਦਾ ਜ਼ਿਕਰ ਕਰਦਿਆਂ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਮਧੋ ਮਾਨ ਮੁੰਡੰ ਸੁੰਭ ਰੁੰਡ ਝੁੰਡੰ, ਕਿ ਜਿਹੜਾ ਮਧੋ ਵਰਗੇ ਦੈਂਤਾਂ ਨੂੰ ਮਾਰਨ ਵਾਲਾ ਹੈ ਤੇ ਉਸ ਮਧੋ ਵਰਗੇ ਅਨੇਕਾਂ ਹੀ ਝੁੰਡਾਂ ਦੇ ਝੁੰਡ, ਗਰੁੱਪਾਂ ਦੇ ਗਰੁੱਪ ਜਿਹੜੇ ਨੇ ਭਾਵ ਅਨੇਕਾਂ ਹੀ ਦੈਂਤਾਂ ਦੇ ਰੁੰਡ ਝੁੰਡੰ ਝੁੰਡਾਂ ਦੇ ਝੁੰਡ ਖਤਮ ਕਰ ਦੇਣ ਵਾਲਾ ਉਹਨਾਂ 'ਚ ਖੜਾ ਸੋਭ ਰਿਹਾ ਹੈ। ਸਿਰੰਗ ਛੇਤ ਛਤਰੰਗ ਲਸੰਗ ਹਾਥ ਅਤਰੰਗ, ਕਿ ਉਸ ਪਰਮਾਤਮਾ ਦੇ ਸਿਰ ਦੇ ਉੱਪਰ ਐਵੇਂ ਲੱਗਦਾ ਹੈ ਕਿ ਜਿਵੇਂ ਚਿੱਟਾ ਛਤਰ ਝੂਲ ਰਿਹਾ ਹੋਵੇ ਤੇ ਕਾਲਖ ਨੂੰ ਮਿਟਾਉਣ ਵਾਸਤੇ ਭਾਵ ਹਨੇਰੇ ਨੂੰ ਖਤਮ ਕਰਨ ਵਾਸਤੇ ਪ੍ਰਕਾਸ਼ ਰੂਪ ਧਾਰਨ ਕੀਤਾ ਹੋਵੇ। ਲਸੰਗ ਹਾਥ ਅਤਰੰਗ, ਕਿ ਹੱਥਾਂ ਦੇ ਵਿੱਚ ਫੜੇ ਹੋਏ ਜਿਹੜੇ ਸ਼ਸਤਰ ਨੇ ਉਹ ਇਉਂ ਚਮਕ ਰਹੇ ਨੇ ਜਿਵੇਂ ਅਸਮਾਨ ਦੇ ਵਿੱਚ ਬਿਜਲੀ ਚਮਕਦੀ ਹੈ। ਲਿਸ਼ਕਾਰੇ ਪੈ ਰਹੇ ਨੇ ਤੇ ਇਉਂ ਮਹਿਸੂਸ ਹੁੰਦਾ ਹੈ ਕਿ ਪਾਪੀਆਂ ਦਾ ਵੱਧ ਕਰਕੇ ਉਹ ਪਰਮਾਤਮਾ ਸਫੇਦ ਛਤਰ ਚਿੱਟਾ ਛਤਰ ਦੇ ਸਿਰ ਤੇ ਝੁੱਲ ਰਿਹਾ ਹੈ ਤੇ ਉਹ ਹੱਥ ਦੇ ਵਿੱਚ ਆਪਣੇ ਸ਼ਸਤਰਧਾਰੀ ਹੋ ਕਰਕੇ ਇੱਕ ਵੀਰ ਸਰੂਪ, ਇੱਕ ਅਕਾਲ ਪੁਰਖ ਸਰੂਪ ਲਿਸ਼ਕਾਰੇ ਮਾਰਦਾ ਹੋਇਆ ਜਿਹੜਾ ਉਹ ਨਜ਼ਰੀ ਪੈਂਦਾ ਹੈ। ਸੁਣੇ ਨਾਦ ਭਾਰੀ ਤਿਸੈ ਛਤਰਧਾਰੀ ਦਿਸਾ ਬਸਤਰ ਰਾਜੰ, ਸੁਣੇ ਦੋਖ ਭਾਜੰ, ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਸੁਣੇ ਨਾਦ ਭਾਰੀ, ਕਿ ਇਉਂ ਲੱਗਦਾ ਹੈ ਕਿ ਜਿਵੇਂ ਮੈਦਾਨੇ ਜੰਗ ਦੇ ਅੰਦਰ ਜਦੋਂ ਤਲਵਾਰ ਚੱਲਦੀ ਹੈ ਉਹ ਪਰਮਾਤਮਾ ਜਾਲਵਾਂ ਦਾ ਵੱਧ ਕਰਨ ਵਾਸਤੇ ਚੜ ਕੇ ਆਉਂਦਾ ਹੈ, ਉਹਨਾਂ ਦਾ ਨਾਸ਼ ਕਰਦਾ ਹੈ, ਇੱਕ ਐਸਾ ਨਾਦ ਉਤਪੰਨ ਹੋ ਰਿਹਾ ਹੋਵੇ, ਇੱਕ ਐਸੀ ਭਾਰੀ ਧੁਨੀ ਜਿਹੜੀ ਗੂੰਜ ਰਹੀ ਹੋਵੇ, ਐਸੀ ਗੜਗੜਾਹਟ ਪੈਦਾ ਹੋ ਰਹੀ ਹੋਵੇ, ਮਾਨੋ ਕਿ ਪਤਾ ਨਹੀਂ ਕਿੱਡਾ ਕੁ ਉਸ ਪਰਮਾਤਮਾ ਦੀ ਸ਼ਕਤੀ ਦਾ ਜਿਹੜਾ ਹੈ ਉਸਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਇੰਨਾ ਕੁ ਨਾਦ ਮਧੁਰ ਨਾਦ ਪੈਦਾ ਕਰ ਰਿਹਾ ਹੈ, ਭਾਵ ਸੱਚ ਦਾ ਪ੍ਰਕਾਸ਼ ਤੇ ਝੂਠ ਦੇ ਹਨੇਰੇ ਨੂੰ ਦੂਰ ਕਰਨ ਵਾਸਤੇ ਜਦੋਂ ਸ਼ਸਤਰ ਚਲਾਏ ਜਾਂਦੇ ਨੇ ਉਹਨਾਂ ਸ਼ਸਤਰਾਂ ਦੇ ਲੋਹੇ ਤੇ ਲੋਹਾ ਖੜਕਦਾ ਹੈ ਤੇ ਆਮ ਜੀਵਨ ਦੇ ਵਿੱਚ ਅਸੀਂ ਦੇਖਾਂਗੇ ਤੇ ਅਸੀਂ ਕਹਾਂਗੇ ਕਿ ਭਾਈ ਕਿਰਪਾਨ ਤੇ ਕਿਰਪਾਨ ਵੱਜੀ ਤੇ ਖੜਾਕਾ ਹੋਇਆ ਹੈ, ਪਰ ਉਸ ਪਰਮਾਤਮਾ ਦੇ ਚਰਨਾਂ 'ਚ ਸੁਰਤੀ ਜੋੜ ਕੇ ਵੇਖੋ ਕਿ ਪਾਪਾਂ ਦਾ ਨਾਸ਼ ਹੋ ਰਿਹਾ ਹੈ ਤੇ ਪੁੰਨਿਆਂ ਦਾ ਜਿਹੜਾ ਹੈ ਸਤਿਗੁਰੂ ਪ੍ਰਕਾਸ਼ ਕਰ ਰਹੇ ਨੇ, ਭਾਵ ਕਿ ਚੰਗਿਆਈ ਦਾ ਬੋਲਬਾਲਾ ਹੋ ਰਿਹਾ ਤੇ ਬੁਰਾਈ ਨੂੰ ਮਿਟਾਇਆ ਜਾ ਰਿਹਾ ਤੇ ਮਨ ਇਉਂ ਲੱਗਦਾ ਕਿ ਜਿਵੇਂ ਸ਼ਸਤਰ ਇੱਕ ਦੂਜੇ 'ਚ ਵੱਜਦੇ ਨੇ ਤੇ ਇੱਕ ਮਧੁਰ ਨਾਦ ਇੱਕ ਧੁਨੀ ਛਿੜੀ ਹੋਵੇ ਜਿਹੜੀ ਕਿ ਮਨ ਨੂੰ ਪ੍ਰਸੰਨ ਕਰਦੀ ਹੈ, ਭਾਵ ਸੱਚ ਦੀ ਉਹ ਜਿੱਤ ਹੋ ਰਹੀ ਹੈ ਤੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ ਕਿ ਉਸ ਨਾਦ ਨੂੰ ਸੁਣ ਕੇ। ਸੁਣੇ ਨਾਦ ਭਾਰੀ ਤ੍ਰਸੇ ਛਤਰਧਾਰੀ, ਕਿ ਵੱਡੇ ਵੱਡੇ ਛਤਰਧਾਰੀ ਵੀ ਜਿਹੜੇ ਨੇ, ਜਿਹੜੇ ਆਪਣੇ ਆਪ ਨੂੰ ਮਹਾਂਬਲੀ ਕਹਾਉਂਦੇ ਨੇ, ਉਹ ਇਸ ਨਾਦ ਨੂੰ ਸੁਣ ਕੇ, ਇਸ ਆਵਾਜ਼ ਨੂੰ ਸੁਣ ਕੇ ਘਬਰਾ ਜਾਂਦੇ ਨੇ ਕਿ ਭਾਈ ਸਾਡੇ ਤੋਂ ਵੀ ਉੱਪਰ ਕੋਈ ਹੈ, ਸਾਡੇ ਤੋਂ ਵੀ ਬਲੀਆਂ ਤੋਂ ਵੀ ਮਹਾਂਬਲੀ ਕੋਈ ਹੈ ਜਿਹੜਾ ਕਿ ਇਸ ਧਰਤੀ ਤੇ ਮੌਜੂਦ ਹੈ, ਇਸ ਧਰਤੀ ਤੇ ਆ ਗਿਆ ਹੈ ਪਾਪਾਂ ਦਾ ਨਾਸ਼ ਕਰਨ ਵਾਸਤੇ। ਦਿਸਾ ਬਸਤਰ ਰਾਜੰ, ਸੁਣੇ ਦੋਖ ਭਾਜੰ, ਤੇ ਸਾਰੀਆਂ ਦਿਸ਼ਾਵਾਂ ਮੰਨੋ ਕਿ ਉਹਦੇ ਬਸਤਰਾਂ ਦੇ ਰੂਪ ਦੇ ਵਿੱਚ ਹਨ, ਚਾਰੇ ਦਿਸ਼ਾਵਾਂ ਇਉਂ ਜਾਪਦੀਆਂ ਨੇ ਕਿ ਜਿਵੇਂ ਉਹ ਪਰਮਾਤਮਾ ਦੇ ਸਰੀਰ ਦੇ ਉੱਪਰ ਬਸਤਰ ਲਿਪਟੇ ਹੋਏ ਹਨ, ਕਿ ਪਰਮਾਤਮਾ ਇੱਕ ਸਰੀਰ ਹੈ ਤੇ ਇਹ ਸ੍ਰਿਸ਼ਟੀ ਇਹ ਧਰਤੀ ਹੈ ਆਕਾਸ਼ ਇਹ ਪਾਤਾਲ ਸਭ ਉਸ ਸਰੀਰ ਦੇ ਕੱਪੜੇ ਨੇ, ਜਿਵੇਂ ਸਾਡੇ ਸਰੀਰ ਦੇ ਉੱਪਰ ਬਸਤਰ ਨੇ ਨਾ, ਤੇ ਸਰੀਰ ਦੇ ਅੰਦਰ ਇੱਕ ਆਤਮਾ ਹੈ ਜਿਹੜੀ ਇਸ ਸਰੀਰ ਨੂੰ ਲਈ ਫਿਰਦੀ ਹੈ, ਇਹਨਾਂ ਬਸਤਰਾਂ ਨੂੰ ਅਸੀਂ ਲਈ ਫਿਰਦੇ ਹਾਂ ਜਿਹੜਾ ਆਤਮਾ ਰੂਪੀ ਅੰਸ਼ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਜ਼ਿਕਰ ਕਰ ਰਹੇ ਨੇ ਕਿ ਉਹ ਪਰਮਾਤਮਾ ਜਿਹੜਾ ਇੱਕ ਆਤਮਾ ਰੂਪ ਅੰਸ਼ ਸਭ ਦਾ ਸਰੀਰ ਹੈ ਤੇ ਇਹ ਪ੍ਰਕਿਰਤੀ ਇਹ ਫੁੱਲ ਬੂਟੇ ਇਹ ਧਰਤੀ ਇਹ ਆਕਾਸ਼ ਇਹ ਪਾਤਾਲ ਮਾਨੋ ਉਹਦੇ ਕੱਪੜੇ ਨੇ ਤੇ ਉਸ ਪਰਮਾਤਮਾ ਦੇ ਸਰੀਰ ਤੇ ਸੋਭ ਰਹੇ ਨੇ ਹਨ। ਸੁਣੇ ਦੋਖ ਭਾਜੰ, ਤੇ ਜਿਸ ਨੂੰ ਸੁਣ ਕੇ ਇਸੇ ਨਾਦ ਨੂੰ ਸੁਣ ਕੇ ਜਿਹੜਾ ਨਾਦ ਉਤਪੰਨ ਹੋ ਰਿਹਾ ਦੋਖ ਭਾਜੰ, ਦੁੱਖ ਨੱਸ ਜਾਂਦੇ ਨੇ, ਦੁੱਖ ਭੱਜ ਜਾਂਦੇ ਨੇ, ਖੁਸ਼ੀਆਂ ਦਾ
ਸੁੱਖਾਂ ਦਾ ਪ੍ਰਕਾਸ਼ ਹੋ ਜਾਂਦਾ ਹੈ ਤੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ ਉਸ ਪਰਮਾਤਮਾ ਦੇ ਆਉਣ ਦੇ ਨਾਲ, ਉਹਦੇ ਦਰਸ਼ਨ ਕਰਨ ਦੇ ਨਾਲ। ਸੁਣੇ ਗਦ ਸਿੱਧੰ ਅਨੰਤੰ ਬੇਹਦੰ ਘਟਾ ਜਾਣ ਸਿਆਮੰ ਦੁਤੰਤੰ ਅਭਿਰਾਮੰ ਚਤੁਰਬਾਹ ਚਾਰੰ ਕਟੀਟੰ ਸੁਧਾਰੰ ਗਦਾ ਸੰਘ ਚੱਕਰੰ ਦਿਪੈ ਕੂਰ ਬਕਰੰ। ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਸੁਣੇ ਗਦ ਸਿੱਧੰ ਅਨੰਤੰ ਬੇਹਦੰ, ਕਿ ਇਉਂ ਲੱਗਦਾ ਹੈ ਕਿ ਉਸ ਦੀ ਆਵਾਜ਼ ਨੂੰ ਸੁਣ ਕੇ, ਭਾਵ ਗਦ ਕਿਹਾ ਜਾਂਦਾ ਹੈ ਗਧਾ ਨੂੰ, ਗਧਾ ਤੋਂ ਭਾਵ ਜਿਹੜੀ ਗੁਰਜ ਹੁੰਦੀ ਹੈ, ਕਿ ਉਹ ਪਰਮਾਤਮਾ ਨੇ ਇੱਕ ਐਸੀ ਗੁਰਜ ਧਾਰਨ ਕੀਤੀ ਹੋਈ ਹੈ ਕਿ ਜਿਸ ਦੀ ਆਵਾਜ਼ ਨੂੰ ਸੁਣ ਕੇ ਅਨੰਤ ਤੇ ਬੇਹੰਤ ਜਿਹੜਾ ਹੈ ਮਨ ਨੂੰ ਕਾਲੀ ਘਟਾ ਚੜ੍ਹ ਕੇ ਆ ਗਈ ਹੈ, ਤੇ ਜਿਹੜਾ ਦੈਂਤਾਂ ਨੂੰ ਤੇ ਦੁਸ਼ਮਣਾਂ ਨੂੰ ਇਉਂ ਲੱਗਦਾ ਹੈ ਕਿ ਜਿਵੇਂ ਬੱਦਲ ਗੱਜਦਾ ਹੈ ਨਾ, ਇਸ ਤਰੀਕੇ ਦੇ ਨਾਲ ਗੜਗੜਾਹਟ ਪੈਦਾ ਹੋ ਰਹੀ ਹੈ ਤੇ ਪਾਪਾਂ ਦਾ ਨਾਸ਼ ਕਰਨ ਵਾਸਤੇ ਇੱਕ ਕਾਲੀ ਘਟਾ ਚੜ੍ਹ ਕੇ ਆ ਗਈ ਹੈ, ਜਿਵੇਂ ਅੱਜ ਕੱਲ੍ਹ ਦੇ ਦਿਨ ਗਰਮੀਆਂ ਦੇ ਸੰਗਤ 'ਚ ਚੱਲ ਰਹੇ ਨੇ, ਜਦੋਂ ਬੱਦਲ ਚੜ੍ਹਦਾ ਹੈ ਤੇ ਮਨ ਨੂੰ ਠੰਡੀਆਂ ਹਵਾਵਾਂ ਆਉਣ ਲੱਗ ਪੈਂਦੀਆਂ ਨੇ ਤੇ ਕਾਲੀਆਂ ਘਟਾਵਾਂ ਜਦੋਂ ਚੜ੍ਹ ਕੇ ਆਉਂਦੀਆਂ ਨੇ ਤੇ ਉਹ ਮਹਿਸੂਸ ਹੁੰਦਾ ਹੈ ਕਿ ਹੁਣ ਹੀ ਜਲ ਥਲ ਹੋ ਜਾਣਾ, ਸਭ ਗਰਮੀ ਦਾ ਨਾਸ਼ ਹੋ ਜਾਵੇਗਾ, ਪਾਣੀ ਪਾਣੀ ਹੋ ਜਾਵੇਗਾ ਤੇ ਇਹ ਬੱਦਲ ਖਾਲੀ ਨਹੀਂ ਜਾਵੇਗਾ, ਕੁਛ ਨਾ ਕੁਛ ਜਿਹੜਾ ਹੈ ਉਹ ਕਰਕੇ ਜਾਵੇਗਾ, ਅਸੀਂ ਅਨੁਮਾਨ ਲਾ ਲੈਂਦੇ ਹਾਂ ਨਾ। ਸੋ ਇਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਇੱਕ ਨਕਸ਼ਾ ਖਿੱਚ ਰਹੇ ਨੇ ਕਿ ਉਹ ਪਰਮਾਤਮਾ ਜਦੋਂ ਫਿਰ ਪਾਪਾਂ ਦਾ ਨਾਸ਼ ਕਰਨ ਵਾਸਤੇ ਆਉਂਦਾ ਹੈ ਤੇ ਮਹਿਸੂਸ ਹੁੰਦਾ ਹੈ ਕਿ ਉਸਦੀ ਗਧਾ ਜਿਹੜੀ ਹੈ, ਉਸਦਾ ਜਿਹੜੀ ਗੁਰਜ ਜਿਹੜੀ ਉਸਨੇ ਧਾਰਨ ਕੀਤੀ ਹੋਈ ਹੈ, ਮਨ ਨੂੰ ਬੱਦਲਾਂ ਦੀ ਤਰ੍ਹਾਂ ਗੜਗੜਾਹਟ ਪੈਦਾ ਕਰਦੀ ਹੈ ਤੇ ਕਾਲੀਆਂ ਘਟਾਵਾਂ ਜਿਹੜੀਆਂ ਹਨ ਉਹ ਚੜ੍ਹ ਕੇ ਆ ਰਹੀਆਂ ਨੇ ਤੇ ਪਾਪ ਦਾ ਨਾਸ਼ ਕਰਨ ਵਾਸਤੇ। ਅਨੰਤੰ ਬੇਹਦੰ ਘਟਾ ਜਾਣ ਸਿਆਮੰ ਦੁੰਤ ਅਭਿਰਾਮੰ, ਤੇ ਜਿਵੇਂ ਕਾਲੀਆਂ ਘਟਾ ਚੜ੍ਹ ਕੇ ਆ ਰਹੀਆਂ ਹਨ ਤੇ ਉਹ ਬੜਾ ਸੋਭ ਰਿਹਾ ਹੈ ਉਹਨਾਂ ਘਟਾਵਾਂ ਦੇ ਵਿੱਚ, ਉਹ ਕਾਲੀਆਂ ਘਟਾਵਾਂ ਦੇ ਵਿੱਚ ਪਰਮਾਤਮਾ ਦਾ ਜਿਹੜਾ ਵਿਸ਼ਾਲ ਸਰੂਪ ਹੈ ਬੜਾ ਮਨੋਹਰ ਹੈ, ਬੜਾ ਸੋਭਦਾ ਹੈ। ਚਤੁਰਬਾਹ ਚਾਰੰ ਕਰੀਟੰ ਸੁਧਾਰੰ ਗਦਾ ਸੰਘ ਚੱਕਰੰ ਦਿਪੈ ਕੂਰ ਬਕਰੰ, ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਚਾਰੇ ਦਿਸ਼ਾਵਾਂ, ਭਾਵ ਉਸ ਪਰਮਾਤਮਾ ਦੀਆਂ ਚਾਰੇ ਬਾਹਾਂ ਹੋਣ, ਇਉਂ ਜਾਪਦਾ ਹੈ ਕਿ ਉਹ ਪਰਮਾਤਮਾ ਦੀਆਂ ਚਾਰ ਬਾਹਾਂ ਹਨ ਅਤੇ ਸਿਰ ਦੇ ਉੱਪਰ ਜਿਹੜਾ ਉਸ ਪਰਮਾਤਮਾ ਦੇ ਇੱਕ ਮੁਕਟ ਧਾਰਨ ਕੀਤਾ ਹੋਇਆ, ਜਿਵੇਂ ਰਾਜੇ ਮਹਾਰਾਜਿਆਂ ਦੇ ਮੁਕਟ ਧਾਰਨ ਕੀਤੇ ਹੋਏ ਨੇ, ਮਹਿਸੂਸ ਕਰਨਾ ਪੈਂਦਾ ਹੈ ਨਾ। ਅੱਖਾਂ ਬੰਦ ਕਰਦੇ ਹਾਂ ਤੇ ਕੋਈ ਕਹਿੰਦਾ ਹੈ ਪਰਮਾਤਮਾ ਦਾ ਵਿਸ਼ਾਲ ਸਰੂਪ ਨਜ਼ਰੀ ਆਉਂਦਾ ਹੈ, ਕੋਈ ਕਹਿੰਦਾ ਮੈਨੂੰ ਸੂਖਮ ਸਰੂਪ ਦੇ ਵਿੱਚ ਦਰਸ਼ਨ ਦਿੱਤੇ ਨੇ, ਕੋਈ ਕਹਿੰਦਾ ਮੈਂ ਪ੍ਰਕਾਸ਼ ਹੀ ਪ੍ਰਕਾਸ਼ ਦੇਖਿਆ ਹੈ, ਕੋਈ ਕਹਿੰਦਾ ਮੈਂ ਕੋਈ ਅਨੁਭਵ ਕੀਤਾ ਹੈ। ਕਹਿਣ ਤੋਂ ਭਾਵ ਜਿਵੇਂ ਜਿਵੇਂ ਜੀ ਆਪ ਜੀ ਦੀ ਸੁਰਤੀ ਹੈ, ਜਿਹੋ ਜਿਹੋ ਜਿਹਾ ਪਰਮਾਤਮਾ ਦੇ ਨਾਲ ਕਿਸੇ ਦਾ ਪਿਆਰ ਹੈ, ਕਿਸੇ ਦੀ ਭਾਵਨਾ ਹੈ, ਪਰਮਾਤਮਾ ਉਸੇ ਸਰੂਪ 'ਚ ਉਹਨੂੰ ਦਰਸ਼ਨ ਦਿੰਦੇ ਨੇ। ਸੋ ਇੱਥੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ ਕਿ ਉਸ ਪਰਮਾਤਮਾ ਦਾ ਚਿਤਰਨ ਖਿੱਚ ਰਹੇ ਨੇ ਕਿ ਵਾਲ ਕਾਲੀਆਂ ਘਟਾਵਾਂ ਦੀ ਤਰ੍ਹਾਂ ਚੜ੍ਹ ਕੇ ਆਉਣ ਵਾਲਾ ਗੁਰਜਧਾਰੀ ਸਿਰ ਉੱਤੇ ਮੁਕਟ ਪਹਿਨਿਆ ਹੋਇਆ ਹੈ, ਭਾਵ ਜਿਵੇਂ ਰਾਜੇ ਮਹਾਰਾਜੇ ਚੜ੍ਹਾਈ ਕਰਦੇ ਨੇ ਨਾ, ਹਾਥੀਆਂ ਘੋੜਿਆਂ ਤੇ ਬਹਿ ਕੇ ਆਉਂਦੇ ਨੇ, ਵੱਡੇ ਵੱਡੇ ਰੱਥਾਂ ਤੇ ਚੜ੍ਹ ਕੇ ਆਉਂਦੇ ਨੇ, ਹੱਥਾਂ ਦੇ ਵਿੱਚ ਧਨੁੱਖ ਫੜੇ ਹੋਏ ਨੇ, ਗੁਰਜ ਧਾਰਨ ਕੀਤੀ ਹੋਈ ਹੈ, ਸਿਰ ਤੇ ਸੋਨੇ ਦੇ ਮੁਕਟ ਸੋਭਦੇ ਨੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਕ ਚਿਤਰਨ ਖਿੱਚਣ ਦਾ ਯਤਨ ਕਰ ਰਹੇ ਨੇ, ਸਾਨੂੰ ਸਮਝਾ ਰਹੇ ਨੇ ਕਿ ਉਹ ਪਰਮਾਤਮਾ ਜਦੋਂ ਪਾਪਾਂ ਦਾ ਨਾਸ਼ ਕਰਨ ਵਾਸਤੇ ਆਉਂਦਾ ਹੈ, ਮਾਨੋ ਕੋਈ ਰਾਜਾ ਮਹਾਰਾਜਾ ਦਾਤਿਆਂ ਦਾ ਵੀ ਦਾਤਾ ਜਿਹੜਾ ਹੈ ਉਹ ਚੜ੍ਹ ਕੇ ਆ ਰਿਹਾ ਤੇ ਇਉਂ ਸੋਭਦਾ ਹੈ ਜਿਵੇਂ ਰਾਜੇ ਮਹਾਰਾਜੇ ਜਿਹੜੇ ਨੇ ਉਹ ਸੋਭਦੇ ਹਨ। ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਉਸ ਦੀਆਂ ਜਿਹੜੀਆਂ ਬਾਹਾਂ ਚਾਰ ਸੁੰਦਰ ਬਾਹਾਂ ਚਾਰੇ ਦਿਸ਼ਾਵਾਂ ਇਉਂ ਜਾਪਦੀਆਂ ਨੇ। ਚਤੁਰਬਾਹ ਚਾਰੰ ਕਰੀਟੰ ਸੁਧਾਰੰ, ਕਿ ਚਾਰੇ ਬਾਹਾਂ ਸੋਭ ਰਹੀਆਂ ਹਨ, ਸਿਰ ਦੇ ਉੱਪਰ ਸੁੰਦਰ ਮੁਕਟ ਸੋਭ ਰਿਹਾ ਹੈ। ਗਦਾ ਸੰਖ ਚੱਕਰੰ ਦਿਪੈ ਕੂਰ ਬਕਰੰ, ਕਿ ਸੰਖ ਚੱਕਰ ਭਿਆਨਕ ਤੋਂ ਭਿਆਨਕ ਜਿਹੜਾ ਹੈ, ਟੇਰੀਆਂ ਭਾਵ ਲਿਸ਼ਕ ਰਹੀਆਂ ਹਨ, ਉਹ ਚਮਕਦੇ ਨੇ ਸ਼ਸਤਰ ਪਹਿਨੇ ਹੋਏ,
ਕਿ ਲਿਸ਼ਕਾਰੇ ਮਾਰ ਰਹੇ ਨੇ ਜਿਵੇਂ ਬਿਜਲੀ ਚਮਕ ਰਹੀ ਹੋਵੇ, ਕਿ ਉਹ ਪਰਮਾਤਮਾ ਜਦੋਂ ਫਿਰ ਆਉਂਦਾ ਹੈ, ਗਦਾ ਫੜੀ ਹੋਈ ਹੈ, ਚੱਕਰ ਝੂਲ ਰਹੇ ਨੇ, ਤ੍ਰਿਸ਼ੂਲ ਝੂਲ ਰਹੇ ਨੇ, ਵਾਹਿਗੁਰੂ ਤੀਰ ਕਮਾਨ ਪਹਿਨਿਆ ਹੋਇਆ ਹੈ, ਪੱਥੇ ਤੀਰਾਂ ਦੇ ਸੋਭਦੇ ਨੇ। ਸੋ ਇਸ ਤਰ੍ਹਾਂ ਉਸ ਪਰਮਾਤਮਾ ਦੇ ਵਿਸ਼ਾਲ ਸਰੂਪ ਨੂੰ ਸਤਿਗੁਰੂ ਜੀ ਦਰਸਾਉਣ ਦਾ ਯਤਨ ਕਰਦੇ ਨੇ ਕਿ ਯੋਧਿਆਂ ਦਾ ਵੀ ਯੋਧਾ, ਮਹਾਂਬਲੀਆਂ ਦਾ ਵੀ ਮਹਾਂਬਲੀ ਜਦੋਂ ਚੜ੍ਹਾਈ ਕਰਦਾ ਹੈ ਤੇ ਮਨੋਂ ਇਉਂ ਮਹਿਸੂਸ ਹੁੰਦਾ ਹੈ ਜਿਵੇਂ ਕਾਲੀਆਂ ਘਟਾਵਾਂ ਦੀ ਤਰ੍ਹਾਂ ਉਹ ਚੜ੍ਹ ਕੇ ਆ ਗਿਆ ਹੋਵੇ। ਨਾਰਾਜ ਛੰਦ ਤੇ ਅੱਗੇ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਅਨੂਪ ਰੂਪ ਰਾਜੰ ਨਿਹਾਰ ਕਾਮ ਲਾਜੰ ਅਲੋਕ ਲੋਕ ਸੋਭਿਅੰ ਬਿਲੋਕ ਲੋਕ ਲੋਭਿਅੰ ਚਮਕ ਚੰਦਰ ਸੀਅੰ ਰਿਹੋ ਲਜਾਏ ਈਸੰ ਸੋ ਸੋਭ ਨਾਗ ਭੂਖਣੰ ਅਨੇਕ ਦੁਸ਼ਟ ਦੂਖਣੰ। ਤੋ ਸਤਿਗੁਰੂ ਜੀ ਇੱਥੇ ਕਿਰਪਾ ਕਰ ਰਹੇ ਨੇ ਅਨੂਪ ਰੂਪ ਰਾਜੰ ਨਿਹਾਰ ਕਾਮ ਲਾਜੰ, ਕਿ ਉਹ ਪਰਮਾਤਮਾ ਜਿਹੜਾ ਹੈ ਅਨੁਰੂਪ ਅਨੁਰੂਪ ਹੋ ਕਰਕੇ ਸੋਭ ਰਿਹਾ ਹੈ, ਭਾਵ ਉਹਦੇ ਰੂਪ ਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ, ਕਿੰਨਾ ਕੁ ਸੋਹਣਾ ਹੈ, ਕਿੰਨਾ ਕੁ ਸੁੰਦਰ ਹੈ, ਜਿਸ ਨੂੰ ਵੇਖ ਕਰਕੇ ਨਿਹਾਰ ਕਾਮ ਲਾਜਿੰਗ, ਜਿਹਨੂੰ ਦੇਖ ਕਰਕੇ ਜਿਹੜਾ ਕਾਮ ਦੇਵਤਾ ਜਿਸ ਨੂੰ ਮੰਨਿਆ ਜਾਂਦਾ ਹੈ ਕਿ ਜਿਹਦੇ ਤੋਂ ਕਦੇ ਕੋਈ ਬਚ ਨਹੀਂ ਸਕਿਆ, ਕਾਮ ਦੇਵਤਾ ਜਿਹੜਾ ਹੈ, ਜਿਹੜੀ ਕਾਮ ਦੀ ਤ੍ਰਿਸ਼ਨਾ ਇੱਕ ਐਸੀ ਤ੍ਰਿਸ਼ਨਾ ਹੈ ਜਿਹੜੀ ਕਦੇ ਮਿਟਦੀ ਨਹੀਂ, ਤਾਂ ਵੱਡੇ ਵੱਡੇ ਮਹਾਂਬਲੀ ਵੀ ਇਹਦੇ ਤੋਂ ਬਚ ਨਹੀਂ ਸਕੇ, ਭਾਵ ਇਹਦੇ 'ਤੇ ਕਾਬੂ ਨਹੀਂ ਪਾ ਸਕੇ, ਇਹਦੇ ਅਧੀਨ ਹੋ ਕੇ ਰਹਿ ਗਏ ਅਤੇ ਆਪਣੀ ਜਿਹੜੀ ਸਾਰੇ ਦਾ ਸਾਰਾ ਜੀਵਨ ਮਿੱਟੀ 'ਚ ਮਲੀਨ ਕਰਾ ਲਿਆ। ਅਤੇ ਸਤਿਗੁਰੂ ਜੀ ਫਿਰ ਇੱਥੇ ਕਿਰਪਾ ਕਰ ਰਹੇ ਨੇ ਕਿ ਉਹ ਪਰਮਾਤਮਾ ਐਸਾ ਸਰੂਪ ਉਹਦਾ ਹੈ, ਅਨੁਰੂਪ ਹੋ ਕਰਕੇ ਐਸਾ ਵਿਚਰਦਾ ਹੈ ਕਿ ਕਾਮ ਰੂਪੀ ਤਾਕਤਾਂ ਵੀ ਜਿਹੜੀਆਂ ਹਨ ਸ਼ਰਮਾ ਜਾਂਦੀਆਂ ਨੇ, ਉਹਨਾਂ ਦੇ ਵੀ ਬਸ ਦੇ ਅੰਦਰ ਦੀ ਗੱਲ ਨਹੀਂ ਰਹਿ ਜਾਂਦੀ, ਜਿਹਨਾਂ ਨੇ ਵੱਡਿਆਂ ਵੱਡਿਆਂ ਨੂੰ ਢਾ ਲਿਆ ਉਹ ਵੀ ਸ਼ਰਮਿੰਦਾ ਹੋ ਕੇ ਬੈਠ ਗਏ ਕਿ ਇੰਨਾ ਸੁੰਦਰ ਸਰੂਪ, ਇੰਨਾ ਤੇਜ, ਇੰਨਾ ਪ੍ਰਕਾਸ਼। ਅਲੋਕ ਲੋਕ ਸੋਭਿਅੰ ਬਿਲੋਕ ਲੋਕ ਲੋਭਿਅੰ, ਸਭ ਲੋਕਾਂ ਦੇ ਵਿੱਚ ਅਲੌਕਿਕ ਸੋਭਾ ਹੋ ਰਹੀ ਹੈ ਉਸ ਪਰਮਾਤਮਾ ਦੀ, ਲੋਕ ਲੋਕ ਸੋਭਿਅੰ ਅਲੌਕ, ਲੋਕਾਂ ਦੇ ਵਿੱਚ ਪਰਲੋਕਾਂ ਦੇ ਵਿੱਚ ਉਹਦੀ ਸੋਭਾ ਹੋ ਰਹੀ ਹੈ, ਤੇ ਅਭਿਲੋਕ ਭਾਵ ਅਲੌਕਿਕ ਜਿਹੜਾ ਹੈ, ਇੱਕ ਐਸਾ ਨਜ਼ਾਰਾ ਜਿਸ ਨੂੰ ਪਰਖ ਜਿਹੜਾ ਦੱਸਿਆ ਨਹੀਂ ਜਾ ਸਕਦਾ, ਵਿਖਿਆਨ ਨਹੀਂ ਕੀਤਾ ਜਾ ਸਕਦਾ, ਐਸੀ ਸੋਭਾ, ਐਸੀ ਵਡਿਆਈ ਉਸ ਪਰਮਾਤਮਾ ਦੀ ਜਿਹੜੀ ਹੈ ਉਹ ਹੋ ਰਹੀ ਹੈ, ਤੇ ਲੋਕ ਜਿਹੜੇ ਨੇ ਉਹ ਸੁਭਾਵਾਨ ਹੋ ਰਹੇ ਨੇ, ਵੇਖ ਵੇਖ ਕੇ ਉਸਨੂੰ ਜਿਹੜਾ ਹੈ ਆਨੰਦ ਲੈ ਰਹੇ ਨੇ, ਪ੍ਰਸੰਨ ਹੋ ਰਹੇ ਹਨ। ਚਮਕ ਚੰਦਰ ਸੀਅੰ ਰਿਹੋ ਲਜਾਏ ਈਸੰ ਸੋ ਸੋਭ ਨਾਗ ਭੂਕਣੰ ਅਨੇਕ ਦੁਸ਼ਟ ਦੂਕਣੰ। ਚਮਕ ਚੰਦਰ ਸੀਸੰ, ਸੀਸ ਦੇ ਉੱਪਰ ਐਸਾ ਚੰਦਰਮਾ ਦੇ ਰੂਪ ਦੀ ਤਰ੍ਹਾਂ ਪ੍ਰਕਾਸ਼ ਹੈ, ਚਮਕ ਰਿਹਾ ਹੈ, ਕਿ ਜਿਵੇਂ ਪੂਨਿਆਂ ਦੇ ਅੰਦਰ ਆਕਾਸ਼ ਦੇ ਵਿੱਚ ਚੰਦਰਮਾ ਚਮਕਦਾ ਹੈ ਤੇ ਉਹਦੀ ਚਾਂਦਨੀ ਦੇ ਵਿੱਚ ਸਾਰੇ ਪਾਸੇ ਦੂਧੀਆ ਪ੍ਰਕਾਸ਼ ਜਿਹੜਾ ਫੈਲ ਜਾਂਦਾ ਹੈ, ਤੇ ਅਸੀਂ ਆਨੰਦ ਮਾਣਦੇ ਹਾਂ ਨਾ ਕਿ ਅੱਜ ਚੰਨੀ ਚਾਨਣੀ ਬੜੀ ਸੋਹਣੀ ਹੈ ਜੀ, ਇੰਨਾ ਲੱਗਦਾ ਮਨ ਨੂੰ ਦਿਨ ਚੜ੍ਹ ਗਿਆ ਹੋਵੇ, ਇੰਨਾ ਪ੍ਰਕਾਸ਼ ਹੋ ਜਾਂਦਾ ਹੈ, ਤੇ ਉਹ ਚੰਦ ਦੀ ਚਾਨਣੀ ਬੜੀ ਠੰਡਕ ਮਹਿਸੂਸ ਕਰਾਉਂਦੀ ਹੈ। ਸੋ ਸਤਿਗੁਰੂ ਜੀ ਇੱਥੇ ਕਿਰਪਾ ਕਰ ਰਹੇ ਨੇ ਚਮਕ ਚੰਦਰ ਸੀਸੰ, ਸੀਸ ਦੇ ਉੱਪਰ ਚੰਦਰਮਾ ਦੀ ਤਰ੍ਹਾਂ ਐਸਾ ਚਮਕਦਾ ਹੋਇਆ ਨੂਰ ਹੈ, ਐਸਾ ਚਮਕਦਾ ਹੋਇਆ ਚੰਦਰਮਾ ਹੈ, ਮਨ ਨੂੰ ਉਹਦੇ ਪ੍ਰਕਾਸ਼ ਦੇ ਅੰਦਰ, ਉਹਦੀ ਦੂਧੀਆ ਚਾਨਣੀ ਦੇ ਅੰਦਰ ਸਾਰਾ ਹੀ ਜਿਹੜਾ ਹੈ ਉਹ ਆਲਾ ਦੁਆਲਾ ਚਾਰ ਚੁਫੇਰਾ ਚਾਰ ਚੁਗਿਰਦਾ ਜਿਹੜਾ ਹੈ ਉਹ ਚਮਕ ਉੱਠਿਆ ਹੈ। ਰਹਿਓ ਲਜਾਏ ਈਸੰ, ਤੇ ਜਿਹੜਾ ਇੰਦਰ ਦੇਵਤਾ ਮੰਨਿਆ ਜਾਂਦਾ ਹੈ, ਭਾਵ ਕਿ ਆਕਾਸ਼ ਪਤਾਲਾਂ ਦੇ ਵਿੱਚ ਰਹਿਣ ਵਾਲੇ, ਹਿੰਦੂ ਮਤਾਂ ਦੇ ਅੰਦਰ ਇਹ ਗ੍ਰੰਥਾਂ 'ਚ ਦੱਸਿਆ ਗਿਆ ਹੈ ਕਿ ਜੀ ਇੰਦਰ ਦੇਵਤਾ ਦੀ ਸੋਭਾ ਬੜੀ ਹੈ, ਉਹਦੇ ਮਹਿਲ ਬੜੇ ਸੋਹਣੇ ਨੇ, ਉਹਦਾ ਸਿੰਘਾਸਨ ਬੜਾ ਸੋਹਣਾ ਹੈ, ਤੇ ਸਤਿਗੁਰੂ ਜੀ ਇੱਥੇ ਕਿਰਪਾ ਕਰ ਰਹੇ ਨੇ ਰਹਿਓ ਲਜਾਏ ਈਸੰ, ਕਿ ਉਹ ਈਸ਼ਵਰ ਵੀ ਜਿਹੜਾ ਹੈ ਉਹਨਾਂ ਲੋਕਾਂ ਵੱਲੋਂ ਜਿਹੜਾ ਮੰਨਿਆ ਜਾਂਦਾ ਹੈ, ਭਾਵ ਜਿਹੜਾ ਇੰਦਰ ਵਰਗੇ ਰਾਜੇ ਵੀ ਹਨ ਉਹ ਵੀ ਦੇਖ ਕੇ ਸ਼ਰਮਾ ਰਹੇ ਹਨ, ਲਜਾ ਰਹੇ ਹਨ ਕਿ ਇੰਨਾ ਪ੍ਰਕਾਸ਼, ਐਡੀ ਸੋਭਾ, ਐਡਾ ਅਚਰਜ, ਕਿ ਉਹਨਾਂ ਨੂੰ ਵੀ ਜਿਹੜੀ ਹੈ ਉਹ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ ਕਿ ਭਾਵ ਸਾਡੇ ਤੋਂ ਵੀ ਵੱਡਾ ਕੋਈ ਹੈ, ਸਾਡੇ ਤੋਂ ਵੀ ਉੱਪਰ ਕੋਈ ਹੈ।
ਇੱਥੇ ਸੰਗਤ ਜੀ ਫਿਰ ਇਹ ਵੀ ਸਵਾਲ ਪੈਦਾ ਹੋ ਜਾਂਦਾ ਹੈ ਕਿ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ ਜੀ ਹਿੰਦੂ ਦੇਵੀ ਦੇਵਤਿਆਂ ਦੀ ਇੱਥੇ ਗੱਲ ਹੁੰਦੀ ਹੈ, ਹਿੰਦੂ ਦੇਵੀ ਦੇਵਤਿਆਂ ਦੀ ਪੂਜਾ ਦੀ ਗੱਲ ਹੁੰਦੀ ਹੈ, ਦੇਵੀ ਦੀ ਗੱਲ ਹੁੰਦੀ ਹੈ, ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਜੇਕਰ ਉਹਨਾਂ ਦੀ ਪੂਜਾ ਕਰ ਰਹੇ ਨੇ ਜਾਂ ਉਹਨਾਂ ਦੀ ਉਸਤਤ ਕਰ ਰਹੇ ਨੇ, ਫਿਰ ਇਹ ਬਚਨ ਕਿਉਂ ਲਿਖਦੇ ਨੇ ਕਿ ਮੈਂ ਸ਼ਾਮ ਨੂੰ ਨਹੀਂ ਮੰਨਦਾ, ਮੈਂ ਰਾਮ ਨੂੰ ਨਹੀਂ ਮੰਨਦਾ, ਜਾਂ ਇਹ ਸਾਰੇ ਉਹਦੇ ਬਣਾਏ ਹੋਏ ਨੇ? ਪਹਿਲਾਂ ਸ਼ਬਦ ਆਏ ਨੇ ਨਾ, ਆਪਾਂ ਸਾਰੇ ਸਰਵਣ ਕਰਦੇ ਆ ਰਹੇ ਹਾਂ, ਤੇ ਇੱਥੇ ਵੀ ਹੁਣ ਸ਼ਬਦ ਆ ਰਹੇ ਹੋ ਲਜਾਈ ਸਿੰਘ, ਕਿ ਜਿਹੜੇ ਇੰਦਰ ਵਰਗੇ ਨੇ ਉਹ ਵੀ ਸ਼ਰਮਾ ਜਾਂਦੇ ਨੇ ਉਸ ਪਰਮਾਤਮਾ ਦੇ ਸਰੂਪ ਨੂੰ ਦੇਖ ਕਰਕੇ, ਤੇ ਫਿਰ ਜੇਕਰ ਇੰਦਰ ਦੀ ਉਸਤਤ ਹੋਵੇ ਤੇ ਫਿਰ ਇੱਥੇ ਬਚਨ ਲਿਖਣ ਦੀ ਲੋੜ ਨਾ ਪਵੇ। ਤੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਨੇ ਕਿ ਭਾਈ ਹੋਣਗੇ ਇੰਦਰ, ਹੋਣਗੇ ਚੰਦਰ, ਹੋਣਗੇ ਸੂਰਜ, ਅਨੇਕਾਂ ਹੋਣਗੇ, ਕਿਸੇ ਦੇ ਦੇਵਤੀ ਦੇਵੀ ਦੇਵਤੇ ਹੋਣ, ਸਾਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ, ਪਰ ਉਹਨਾਂ ਨੂੰ ਤਾਕਤ ਦੇਣ ਵਾਲਾ ਕੌਣ ਹੈ, ਉਹਨਾਂ ਨੂੰ ਬਲ ਦੇਣ ਵਾਲਾ ਕੌਣ ਹੈ, ਉਹਨਾਂ ਨੂੰ ਪੈਦਾ ਕਰਨ ਵਾਲਾ ਕੌਣ ਹੈ, ਅਸੀਂ ਤੇ ਉਹਦੇ ਪੁਜਾਰੀ ਹਾਂ। ਸੋ ਸੋਭ ਨਾਗ ਭੂਖਣ ਅਨੇਕ ਦੁਸ਼ਟ ਦੂਖਣ, ਤੇ ਇਉਂ ਲੱਗਦਾ ਹੈ ਕਿ ਜਿਵੇਂ ਪ੍ਰਮਾਤਮਾ ਨੇ ਜਿਹੜਾ ਕੋਈ ਫਨੀਅਰ ਸੱਪ ਹੁੰਦਾ ਹੈ ਨਾ, ਭਾਵ ਜਦੋਂ ਅਸੀਂ ਸੱਪ ਦੇਖਦੇ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਜੀ ਇਹ ਡੰਗ ਮਾਰ ਕੇ ਖਤਮ ਕਰ ਦੇਵੇਗਾ, ਬੜਾ ਜ਼ਹਿਰੀਲਾ ਹੈ। ਸੋ ਇਸ ਪ੍ਰਕਾਰ ਉਸ ਪਰਮਾਤਮਾ ਦੇ ਗਹਿਣੇ ਜਿਹੜੇ ਨੇ, ਜਿਹੜੇ ਅਸ਼ਤਰ ਸ਼ਸਤਰ ਸਜਾਏ ਹੋਏ ਨੇ, ਮਾਨੋ ਫੁੰਕਾਰੇ ਮਾਰਦੇ ਹੋਏ ਨਾਗਾਂ ਦੀ ਤਰ੍ਹਾਂ ਨੇ, ਕਿ ਜਿਹੜੇ ਦੁਸ਼ਮਣ ਨੂੰ ਹੁਣੇ ਦੇ ਹੁਣੇ ਡੱਸ ਲੈਣਗੇ ਤੇ ਪਾਰ ਬੁਲਾ ਦੇਣਗੇ। ਤੇ ਅਨੇਕ ਦੁਸ਼ਟ ਜਿਹੜੇ ਨੇ ਉਹਨੂੰ ਦੇਖ ਦੇਖ ਕੇ ਡਰ ਜਾਂਦੇ ਨੇ, ਭੈਭੀਤ ਹੋ ਜਾਂਦੇ ਨੇ, ਭਾਵ ਉਹਨਾਂ ਨੂੰ ਜਿਹੜਾ ਹੈ ਦੁੱਖ ਮਹਿਸੂਸ ਹੁੰਦਾ ਹੈ, ਏਡਾ ਵਿਸ਼ਾਲ ਚਮਕਦਾਰ ਸਰੂਪ ਵੇਖ ਕਰਕੇ, ਏਡਾ ਪ੍ਰਕਾਸ਼ ਸਰੂਪ ਦੇਖ ਕਰਕੇ, ਸ਼ਸਤਰਾਂ ਦੇ ਨਾਲ ਸਜਿਆ ਹੋਇਆ ਸਰੂਪ ਦੇਖ ਕਰਕੇ ਦੁਸ਼ਮਣ ਭੈਭੀਤ ਹੋ ਜਾਂਦੇ ਨੇ, ਮਨ ਨੂੰ ਦੁੱਖ ਚ ਡੁੱਬ ਜਾਂਦੇ ਨੇ, ਤੇ ਉਹਨਾਂ ਨੂੰ ਇਉਂ ਮਹਿਸੂਸ ਹੁੰਦਾ ਹੈ ਕਿ ਜਿਹੜੇ ਅਸ਼ਤਰ ਸ਼ਸਤਰ ਪਹਿਨੇ ਹੋਏ ਨੇ ਇੱਕ ਫਨਕਾਰੇ ਮਾਰਦੇ ਹੋਏ ਨਾਗਾਂ ਦੀ ਤਰ੍ਹਾਂ ਨੇ, ਜਿਹੜੇ ਉਹਨਾਂ ਨੂੰ ਡੱਸ ਲੈਣਗੇ ਤੇ ਉਹਨਾਂ ਨੂੰ ਖਤਮ ਕਰ ਦੇਣਗੇ। ਕਿਰਪਾਣ ਪਾਣ ਧਾਰਿਅੰ ਕਰੋਰ ਪਾਪ ਟਾਰਿਅੰ, ਸਦਾ ਗ੍ਰਿਸ਼ਟ ਪਾਣਿਅੰ ਕਮਾਣ ਬਾਣ ਤਾਣਿਅੰ, ਸਬਦ ਸੰਖ ਬਾਜਿਅੰ ਕਣੰਕ ਕੁਮਰ ਗਾਜਿਅੰ, ਸਰਨ ਨਾਥ ਤੋਰਿਅੰ ਉਭਾਰ ਲਾਜ ਮੋਰਿਅੰ। ਸਤਿਗੁਰੂ ਜੀ ਅੱਗੇ ਕਿਰਪਾ ਕਰ ਰਹੇ ਨੇ, ਉਸ ਪਰਮਾਤਮਾ ਨੂੰ ਕਹਿ ਰਹੇ ਨੇ ਕਿਰਪਾਣ ਪਾਣ ਧਾਰਿਅੰ ਕਰੋਰ ਪਾਪ ਟਾਰਿਅੰ। ਉਹ ਪਰਮਾਤਮਾ, ਉਹ ਵਾਹਿਗੁਰੂ ਜਿਸਨੇ ਕਿਰਪਾਨ ਧਾਰਨ ਕੀਤੀ ਹੋਈ ਹੈ, ਜਿਹੜਾ ਸ਼ਸਤਰ ਧਾਰੀ ਹੈ, ਕਰੋੜ ਪਾਪ ਟਾਰਿਅੰ, ਤੇ ਪਾਪਾਂ ਨੂੰ ਤੇ ਦੁਸ਼ਟਾਂ ਨੂੰ ਨਾਸ਼ ਕਰਨ ਵਾਲਾ ਹੈ, ਖਤਮ ਕਰਨ ਵਾਲਾ ਹੈ, ਸੱਚ ਦਾ ਪ੍ਰਕਾਸ਼ ਕਰਨ ਵਾਲਾ ਹੈ, ਕਰੋੜਾਂ ਹੀ ਪਾਪਾਂ ਦਾ ਜਿਹੜਾ ਅੰਤ ਕਰਨ ਵਾਲਾ ਹੈ, ਉਹ ਪ੍ਰਮਾਤਮਾ, ਉਹ ਵਾਹਿਗੁਰੂ। ਗਦਾ ਗ੍ਰਿਸ਼ਟ ਪਾਣਿਅੰ ਕਮਾਣ ਬਾਣ ਤਾਣਿਅੰ, ਜਿਹਦੇ ਕੋਲ ਬਹੁਤ ਵੱਡੀ ਗਧਾ ਸੋਭ ਰਹੀ ਹੈ, ਭਾਵ ਗੁਰਜ ਧਾਰਨ ਕੀਤੀ ਹੋਈ ਹੈ, ਕਮਾਣ ਬਾਣ ਤਾਣਿਅੰ, ਤੇ ਇਉਂ ਲੱਗਦਾ ਹੈ ਕਿ ਜਿਵੇਂ ਕਮਾਨ ਦੇ ਉੱਪਰ ਬਾਣ ਤਾਣ ਕੇ ਖੜਾ ਹੋਇਆ, ਭਾਵ ਧਨੁੱਖ ਦੇ ਉੱਪਰ, ਤੰਦੀ ਦੇ ਉੱਪਰ ਤੀਰ ਚੜਾਇਆ ਹੋਇਆ ਪਾਪਾਂ ਦਾ ਅੰਤ ਕਰਨ ਵਾਸਤੇ। ਸਬਦ ਸੋਖ ਬਾਜਿਅੰ, ਸਬਦ ਸੰਖ ਬਾਜਿਅੰ ਕਣੰਕ ਘੁਮਰ ਗਾਜਿਅੰ, ਹਰਨ ਨਾਥ ਤੋਰਿਅੰ ਉਬਾਰ ਲਾਜ ਮੋਰਿਅੰ। ਤੇ ਮਾਨੋ ਇਉਂ ਮਹਿਸੂਸ ਹੁੰਦਾ ਹੈ ਜਿਵੇਂ ਅਨੇਕਾਂ ਹੀ ਸੰਖ ਵੱਜ ਰਹੇ ਹੋਣ, ਮੈਦਾਨੇ ਜੰਗ ਦੇ ਅੰਦਰ ਗੜਗੜਾਹਟ ਪੈਦਾ ਹੋ ਰਹੀ ਹੈ, ਕਣੰਕ ਘੁਮਰ ਗਾਜਿਅੰ, ਕਿ ਇਉਂ ਲੱਗਦਾ ਹੈ ਜਿਵੇਂ ਬਹੁਤ ਵੱਡੀਆਂ ਘਟਾਵਾਂ, ਵਾਹਿਗੁਰੂ ਬੱਦਲਾਂ ਦੀ ਤਰ੍ਹਾਂ ਲਸ਼ਕ ਰਹੀਆਂ ਹਨ, ਘੁੰਮਰ ਘੁੰਮਰ ਕੇ ਜਿਵੇਂ ਬੱਦਲ ਆਉਂਦੇ ਨੇ ਤੇ ਇੱਕ ਦੂਜੇ 'ਚ ਵੱਜਦੇ ਨੇ ਤੇ ਗੜਗੜਾਹਟ ਪੈਦਾ ਕਰਦੇ ਨੇ, ਇਉਂ ਐ ਮਹਿਸੂਸ ਹੁੰਦਾ ਹੈ ਕਿ ਜਿਵੇਂ ਐਸੀ ਧੁਨੀ ਉਤਪੰਨ ਹੋ ਰਹੀ ਹੈ। ਹੇ ਪਰਮਾਤਮਾ, ਹੇ ਵਾਹਿਗੁਰੂ ਨਿਰੰਕਾਰ, ਸਰਨ ਨਾਥ ਤੋਰਿਅੰ ਉਬਾਰ ਲਾਜ ਮੋਰਿਅੰ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਮੈਂ ਤੇਰੇ ਅੱਗੇ ਬੇਨਤੀ ਕਰਦਾ ਹਾਂ, ਕਿਰਪਾ ਕਰ, ਮੇਰੀ ਲਾਜ ਰੱਖ, ਮੇਰੀ ਪੱਤ ਰੱਖ, ਇਸ ਮੈਦਾਨ ਦੇ ਅੰਦਰ ਮੈਨੂੰ ਫਤਿਹ ਬਖਸ਼, ਤੇ ਤੇਰੇ ਹੁਕਮ ਤੇ ਤੇਰੇ ਭਾਣੇ ਦੇ ਵਿੱਚ ਰਹਿ ਕਰਕੇ ਪਾਪਾਂ ਦਾ ਦੁਸ਼ਟਾਂ ਦਾ ਨਾਸ਼ ਕਰ ਸਕਾਂ। ਸੋ ਸਤਿਗੁਰੂ ਜੀ ਉਸ ਅਕਾਲ ਪੁਰਖ ਨੂੰ ਬੇਨਤੀ ਕਰ ਰਹੇ ਹਨ, ਉਸ ਵਾਹਿਗੁਰੂ ਨਿਰੰਕਾਰ ਦੇ ਸਰੂਪ ਨੂੰ ਨਮਸਕਾਰ ਕਰ ਰਹੇ ਹਨ ਕਿ ਐਸਾ ਤੇਰਾ ਵਿਸ਼ਾਲ ਸਰੂਪ ਹੈ ਜਿਹੜਾ ਕਰੋੜ ਪਾਪ ਤਾਰਿਆਂ, ਕਰੋੜਾਂ ਹੀ ਪਾਪਾਂ ਨੂੰ ਖਤਮ ਕਰਨ ਵਾਲਾ ਹੈ,
ਸਰਨ ਨਾਥ ਤੋਰਿਅੰ ਉਬਾਰ ਲਾਜ ਮੋਰਿਅੰ, ਕਿ ਮੈਂ ਉਸ ਮਹਾਂਸ਼ਕਤੀ ਮਹਾਂ ਪਰਮਾਤਮਾ ਅਕਾਲ ਪੁਰਖ ਦੇ ਅੱਗੇ ਨਮਸਕਾਰ ਕਰਦਾ, ਬੇਨਤੀ ਕਰਦਾ ਹਾਂ ਕਿ ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਤੂੰ ਕਿਰਪਾ ਕਰਕੇ ਮੇਰੇ ਤੇ ਕਿਰਪਾ ਕਰ, ਮਿਹਰ ਕਰ, ਉਬਾਰ ਲਾਜ ਮੋਰਿਅੰ ਤੇ ਮੇਰੀ ਲਾਜ ਮੇਰੀ ਪੱਤ ਰੱਖ, ਤਾਂ ਕਿ ਦੁਸ਼ਮਣਾਂ ਦਾ ਤੇ ਦੁਸ਼ਟਾਂ ਦਾ ਨਾਸ਼ ਕਰ ਸਕਾਂ ਤੇਰੀ ਕਿਰਪਾ ਦੁਆਰਾ। ਅਨੇਕ ਰੂਪ ਸੋਹੀਅੰ ਵਿਸ਼ੇਖ ਦੇਵ ਮੋਹੀਅੰ, ਅਦੇਵ ਦੇਵ ਦੇਵਲੰ ਕਿਰਪਾ ਨਿਧਾਨ ਕੇਵਲੰ, ਸੁਆਦ ਅੰਤ ਏਕਿਅੰ ਧਰੇ ਸਰੂਪ ਅਨੇਕਿਅੰ, ਕਿਰਪਾਣ ਪਾਣ ਰਾਜੇਈ ਬਿਲੋਕ ਪਾਪ ਭਾਜੇਈ। ਤੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਅਨੇਕ ਰੂਪ ਸੋਹੀਅੰ ਵਿਸ਼ੇਖ ਦੇਵ ਮੋਹੀਅੰ, ਉਹ ਪਰਮਾਤਮਾ ਉਹ ਵਾਹਿਗੁਰੂ ਜਿਹੜਾ ਅਨੇਕਾਂ ਰੂਪਾਂ ਦੇ ਵਿੱਚ ਵਿਚਰਦਾ ਹੈ, ਅਨੇਕਾਂ ਰੂਪਾਂ ਦੇ ਵਿੱਚ ਉਸਦੀ ਸ਼ੋਭਾ ਹੈ, ਉਸਦੀ ਵਡਿਆਈ ਹੈ, ਤੇ ਉਹ ਦੇਵੀਆਂ ਨੂੰ ਦੇਵਤਿਆਂ ਨੂੰ ਸਭ ਨੂੰ ਮੋਹ ਲੈਣ ਵਾਲਾ ਹੈ, ਸਭ ਨੂੰ ਜਿਹੜਾ ਸਭ ਤੋਂ ਸੁੰਦਰ ਹੈ, ਸਭ ਤੋਂ ਜਿਹੜਾ ਹੈ ਉੱਤਮ ਹੈ, ਸਭ ਤੋਂ ਵੱਡਾ, ਸਭ ਤੋਂ ਨਿਆਰਾ ਹੈ, ਭਾਵ ਕਿ ਉਹਦੇ ਰੂਪ ਦੇ ਅੱਗੇ ਉਹਦੇ ਪ੍ਰਕਾਸ਼ ਦੇ ਅੱਗੇ ਕੋਈ ਠਹਿਰ ਨਹੀਂ ਸਕਦਾ। ਅਦੇਵ ਦੇਵ ਦੇਵਲੰ ਕਿਰਪਾ ਨਿਧਾਨ ਕੇਵਲੰ, ਉਹ ਪਰਮਾਤਮਾ ਉਹ ਵਾਹਿਗੁਰੂ ਜਿਹੜਾ ਦੇਵਤਿਆਂ ਦਾ, ਦੈਂਤਾਂ ਦਾ, ਸਭ ਦਾ, ਰਾਜਿਆਂ ਦਾ, ਮਹਾਰਾਜਿਆਂ ਦਾ, ਮਨੁੱਖਾਂ ਦਾ, ਜੀਵਾਂ ਦਾ, ਜੰਤੂਆਂ ਦਾ, ਸਭ ਦਾ ਜਿਹੜਾ ਹੈ ਉਹ ਪੂਜਣ ਯੋਗ ਹੈ, ਜਿਹੜਾ ਸਭ ਦਾ ਪਾਲਕ ਹੈ, ਜਿਹੜਾ ਸਭ ਦਾ ਰੱਖਿਅਕ ਹੈ, ਤੇ ਸਭ ਦੀ ਸਿਰਜਣਾ ਕਰਨ ਵਾਲਾ ਜਿਹੜਾ ਪਰਮਾਤਮਾ ਵਾਹਿਗੁਰੂ ਨਿਰੰਕਾਰ ਹੈ, ਤੇ ਨਿਰੋਲ ਕਿਰਪਾ ਦਾ ਭੰਡਾਰ ਹੈ, ਭਾਵ ਕਿਰਪਾ ਕਰਨ ਲੱਗਿਆਂ ਉਹ ਫਰਕ ਨਹੀਂ ਕਰਦਾ ਕਿ ਭਾਈ ਇਹ ਮੇਰਾ ਦੋਖੀ ਹੈ, ਇਹ ਮੇਰਾ ਨਾਮ ਜਪਣ ਵਾਲਾ ਹੈ, ਜਾਂ ਇਹ ਮੈਨੂੰ ਮੰਨਣ ਵਾਲਾ ਹੈ ਜਾਂ ਨਹੀਂ ਮੰਨਣ ਵਾਲਾ। ਜਿਹੜਾ ਉਹਦੀ ਸ਼ਰਨ ਆ ਕੇ ਉਹਦੇ ਹੁਕਮ ਦੇ ਅੰਦਰ, ਉਹਦੇ ਭੈ ਭਾਵਨਾ ਦੇ ਅੰਦਰ ਆ ਕੇ ਉਹਦੇ ਭਾਣੇ ਨੂੰ ਮੰਨਦਾ ਹੈ, ਉਹ ਕੋਈ ਵੀ ਹੋਵੇ, ਪਰਮਾਤਮਾ ਸੱਚੇ ਪਾਤਸ਼ਾਹ ਇੱਕ ਨਿਰੋਲ ਰੂਪ ਦੇ ਵਿੱਚ ਬਿਨਾਂ ਫਰਕ ਕੀਤਿਆਂ, ਬਿਨਾਂ ਚੰਗਾ ਮਾੜਾ ਪਰਖਿਆਂ, ਬਿਨਾਂ ਤਾਨੇ ਮੇਣੇ ਮਾਰਿਆਂ, ਜਿਹੜਾ ਉਹਦੀ ਸ਼ਰਨਾ ਆ ਗਿਆ, ਉਹਨੂੰ ਕੰਠ ਲਾ ਲਿਆ, ਭਾਵ ਉਹਨੂੰ ਆਪਣਾ ਬਣਾ ਲਿਆ, ਤੇ ਉਹਦੇ ਉੱਪਰ ਆਪਣੀ ਕਿਰਪਾ ਕਰਦਾ ਹੈ। ਸਾਡੇ ਵਾਂਗੂ ਨਹੀਂ ਕਿ ਜੇ ਕੋਈ ਆ ਕੇ ਮਾਫ਼ੀ ਵੀ ਮੰਗ ਲਵੇ ਤੇ ਅਸੀਂ ਕਹਿੰਦੇ ਜੀ ਪਹਿਲਾਂ ਇਹ ਗੱਲ ਕਿਉਂ ਕਹੀ ਸੀ, ਹੁਣ ਤੂੰ ਮਾਫ਼ੀ ਮੰਗਣ ਆ ਗਿਆ। ਤੇ ਜੇ ਕੋਈ ਸੁਧਰਨਾ ਵੀ ਚਾਹਵੇ ਤੇ ਸੰਗਤ ਜੀ ਅਸੀਂ ਕਈ ਵਾਰ ਮਾਫ਼ ਕਰਿਓ, ਸੁਧਰਨ ਵੀ ਨਹੀਂ ਦਿੰਦੇ। ਅਗਲਾ ਕਹੀ ਜਾਂਦਾ ਕਿ ਜੀ ਨਹੀਂ ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਗੇ ਨਹੀਂ ਕਰਾਂਗਾ, ਤੇ ਅਸੀਂ ਕਹਿੰਦੇ ਨਹੀਂ ਜੀ ਨਾ ਭਾਈ, ਤੂੰ ਗਲਤੀ ਕੀਤੀ ਕਿਵੇਂ, ਅਸੀਂ ਤਾਂ ਤੈਨੂੰ ਬਖਸ਼ਾਂਗੇ ਨਹੀਂ, ਕਿਉਂਕਿ ਅਸੀਂ ਬਹੁਤੇ ਸਿਆਣੇ ਹਾਂ, ਅਸੀਂ ਕਦੇ ਗਲਤੀ ਕਰਦੇ ਨਹੀਂ, ਤੇ ਜੇ ਕੋਈ ਦੂਜਾ ਸਾਡੇ ਡਿੱਕੇ ਆ ਜਾਵੇ ਤੇ ਅਸੀਂ ਤਾਂ ਫਿਰ ਉਹਨੂੰ ਭਾਈ ਸਾਡਾ ਬਸ ਚੱਲੇ ਤੇ ਅਸੀਂ ਦੁਨੀਆਂ ਤੋਂ ਵਿਦਾ ਕਰ ਦਈਏ ਕਿ ਨਹੀਂ ਜੀ ਤੂੰ ਗਲਤੀ ਕੀਤੀ ਕਿਉਂ। ਪਰ ਉਹ ਪਰਮਾਤਮਾ ਇਹੋ ਜਿਹਾ ਨਹੀਂ, ਜੇ ਗਲਤੀ ਕੀਤੀ ਹੈ, ਕੋਈ ਭੁੱਲ ਕੀਤੀ ਹੈ, ਉਹਦੀ ਸ਼ਰਨ 'ਚ ਆ ਗਿਆ, ਉਹਦੇ ਅੱਗੇ ਬੇਨਤੀ ਕਰਤੀ ਕਿ ਸਤਿਗੁਰੂ ਤੇਰੇ ਚਰਨਾਂ 'ਚ ਢਹਿ ਪਿਆ, ਮੇਰੇ ਤੋਂ ਭੁੱਲ ਹੋ ਗਈ, ਫਿਰ ਵੀ ਉਹ ਨਿਰੋਲ ਕਿਰਪਾ ਆਪਣੀ ਮਿਹਰ ਦੀ ਨਜ਼ਰ ਤੇਰੇ 'ਤੇ ਕਰਦਾ ਹੈ, ਕਦੇ ਇਹ ਨਹੀਂ ਜਤਾਉਂਦਾ ਕਿ ਭਾਈ ਪਹਿਲਾਂ ਗਲਤੀ ਕਿਉਂ ਕੀਤੀ ਜਾਂ ਪਹਿਲਾਂ ਹੁਕਮ ਕਿਉਂ ਨਹੀਂ ਮੰਨਿਆ। ਤੇ ਸਭ ਦੇ ਉੱਪਰ ਜਿਹੜਾ ਇੱਕ ਸਮਾਂਤਰ ਉਹ ਆਪਣੀ ਕਿਰਪਾ ਨਿਧਾਨ ਕੇਵਲੰ, ਤੇ ਸਾਰਿਆਂ ਦੇ ਉੱਪਰ ਬਰਾਬਰ ਕਿਰਪਾ ਕਰਦਾ ਹੈ। ਸੁਆਦ ਅੰਤ ਏਕਿਅੰ ਧਰੇ ਸਰੂਪ ਅਨੇਕਿਅੰ, ਕਿਰਪਾਣ ਪਾਣ ਰਾਜੇਈ ਬਿਲੋਕ ਪਾਪ ਭਾਜੇਈ। ਸੁਆਦ ਅੰਤ ਏਕਿਅੰ, ਜਿਹੜਾ ਆਦ ਤੋਂ ਲੈ ਕੇ ਅੰਤ ਤੱਕ ਇੱਕ ਸੀ, ਇੱਕ ਹੈ ਤੇ ਇੱਕ ਰਹੇਗਾ। ਧਰੇ ਸਰੂਪ ਅਨੇਕਿਅੰ, ਤੇ ਕਨੇਕਾਂ ਹੀ ਸਰੂਪ ਧਾਰਨ ਕਰਦਾ ਰਿਹਾ ਹੈ, ਕਦੇ ਰਾਮ ਬਣ ਕੇ ਆ ਗਿਆ, ਕਦੇ ਸ਼ਾਮ ਬਣ ਕੇ ਆ ਗਿਆ, ਕਦੇ ਵਾਹਿਗੁਰੂ ਬਣ ਕੇ ਆ ਗਿਆ, ਕਦੇ ਅੱਲਾ ਬਣ ਕੇ ਆ ਗਿਆ, ਕਦੇ ਕੁਛ ਬਣ ਕੇ ਆ ਗਿਆ, ਹਮੇਸ਼ਾ ਸੱਚ ਦੇ ਪ੍ਰਕਾਸ਼ ਵਾਸਤੇ, ਆਪਣੇ ਪਿਆਰਿਆਂ ਦੀ ਰਾਖੀ ਵਾਸਤੇ, ਪਾਪਾਂ ਦਾ ਅੰਤ ਕਰਨ ਵਾਸਤੇ ਉਹ ਸਰੂਪ ਬਦਲ ਬਦਲ ਕੇ, ਸਰੂਪ ਧਾਰਨ ਕਰਕੇ ਆਉਂਦਾ ਰਿਹਾ ਹੈ ਤੇ ਆਉਂਦਾ ਰਹੇਗਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਜਿਹਦੇ ਉੱਪਰ ਉਸਦੀ ਨਜ਼ਰ ਹੋ ਜਾਂਦੀ ਹੈ, ਮਿਹਰ ਹੋ ਜਾਂਦੀ ਹੈ, ਉਹ ਆਪਣੀ ਸੇਵਾ ਆਪਣੇ ਪਿਆਰਿਆਂ ਤੋਂ ਵੀ ਲੈ ਲੈਂਦਾ ਹੈ। ਤੇ ਇਸ ਤਰੀਕੇ ਦੇ ਨਾਲ ਅਨੇਕ ਰੂਪ ਧਾਰਿਅੰ ਵਾਹਿਗੁਰੂ, ਧਰੇ ਸਰੂਪ ਅਨੇਕਿਅੰ, ਤੇ ਅਨੇਕਾਂ ਹੀ ਸਰੂਪ ਧਾਰਨ ਕਰਦਾ ਹੈ, ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਕਿਰਪਾਣ ਪਾਣ ਰਾਜੇ ਵੀ ਲੋਕ ਪਾਪ ਭਾਜੇ ਹੀ, ਤੇ ਜਿਹੜਾ ਕਿਰਪਾਨ ਧਾਰੀ ਹੈ, ਸ਼ਸਤਰ ਧਾਰੀ ਹੈ, ਬਿਲੋਕ ਪਾਪ ਭਾਜੇ, ਤੇ ਜਿਹਨੂੰ ਦੇਖ ਕਰਕੇ ਜਿਹੜੇ ਪਾਪ ਨੱਠ ਜਾਂਦੇ ਨੇ, ਪਾਪਾਂ ਦੇ ਖੜਨ ਦੀ ਜਿਹੜੀ ਹੈ ਤਾਕਤ ਨਹੀਂ,
ਕਿ ਉਸ ਨੂੰ ਵੇਖ ਕੇ ਜਿਹੜਾ ਹੈ ਪਾਪ ਖਰੋਤੇ ਰਹਿਣ, ਜਦੋਂ ਉਸਦਾ ਪ੍ਰਕਾਸ਼, ਉਸਦਾ ਚਾਨਣ, ਉਸਦੀ ਤਾਕਤ ਮਹਿਸੂਸ ਹੁੰਦੀ ਹੈ ਤੇ ਪਾਪ ਆਪ ਮੁਹਾਰੇ ਨੱਠ ਜਾਂਦੇ ਹਨ। ਅਲੰਕ੍ਰਿਤ ਸੁਦੇਹੀਂ ਤਨੋ ਮਨੋ ਕੇ ਮੋਹਿਅੰ ਕਮਾਣ ਬਾਣ ਧਾਰਹੀ ਅਨੇਕ ਸਤਰ ਟਾਰਹੀ ਕਮੰਕ ਘੁੰਗਰ ਸੁਰੰ ਨਵੰ ਨਾਨਾਦ ਨੁਰੂਪੰ ਪ੍ਰਜਾਲ ਵਿਜਲੰ ਜੋਲੰ ਪ੍ਰਵਿੱਤਰ ਪਰਮ ਨਿਰਮਲੰ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ, ਅਕਲੰਕ੍ਰਿਤ ਸੁਦੇਹੀਅੰ ਤਨੋ ਮਨੋ ਕਿ ਮੋਹਿਅੰ, ਉਹ ਪਰਮਾਤਮਾ, ਉਹ ਵਾਹਿਗੁਰੂ ਕਿ ਜਿਸਦੀ ਸਰੀਰ, ਜਿਸਦਾ ਮਨੋ ਗਹਿਣਿਆਂ ਦੇ ਨਾਲ ਸਜਿਆ ਹੋਇਆ, ਸ਼ਸਤਰਾਂ ਦੇ ਨਾਲ ਸਜਿਆ ਹੋਇਆ ਹੈ, ਭਾਵ ਉਸ ਪਰਮਾਤਮਾ ਦੇ ਉੱਪਰ ਐਸੇ ਸ਼ਸਤਰ ਸੋਭ ਰਹੇ ਨੇ ਜਿਵੇਂ ਗਹਿਣੇ ਪਾਏ ਹੋਣ। ਤਨੋ ਮਨੋ, ਤਨ ਤੇ ਮਨ ਨੂੰ ਮੋਹ ਲੈਣ ਵਾਲਾ ਹੈ, ਭਾਵ ਸਰੀਰ ਤੋਂ ਵੀ ਤੇ ਮਨ ਰੂਪ ਵੀ, ਜਦੋਂ ਉਸਦਾ ਦਰਸ਼ਨ ਮਿਲਦਾ ਹੈ, ਦਰਸ਼ਨ ਪਰਸੀ ਹੈ ਗੁਰੂ ਕੇ, ਗੁਰੂ ਦੇ ਦਰਸ਼ਨ ਕਰਦਿਆਂ, ਉਸ ਪਰਮਾਤਮਾ ਦੇ ਦਰਸ਼ਨ ਕਰਦਿਆਂ ਤਨ ਵੀ ਤੇ ਮਨ ਵੀ ਜਿਹੜਾ ਹੈ ਉਹ ਜਿਹੜਾ ਹੈ ਮੋਹਿਆ ਜਾਂਦਾ ਹੈ। ਤਨੋ ਮਨੋ ਕੇ ਮੋਹਿਅੰ ਕਮਾਨ ਬਾਣ ਧਾਰਹੀ ਅਨੇਕ ਸਤਰ ਟਾਰਹੀ, ਕਮਾਨ ਬਾਣ, ਕਮਾਨ ਵੀ ਤੇ ਬਾਣ ਵੀ, ਤੀਰਾਂ ਦਾ ਪੱਥਾ ਵੀ ਤੇ ਤੀਰ ਕਮਾਨ ਵੀ ਧਾਰਨ ਕੀਤਾ ਹੋਇਆ, ਪਹਿਨਿਆ ਹੋਇਆ। ਅਨੇਕ ਸਤਰ ਟਾਰਹੀ, ਅਨੇਕਾਂ ਹੀ ਸ਼ਤਰੂਆਂ ਨੂੰ, ਅਨੇਕਾਂ ਹੀ ਪਾਪੀਆਂ ਨੂੰ ਮਾਰ ਦੇਣ ਵਾਲਾ, ਖਤਮ ਕਰ ਦੇਣ ਵਾਲਾ, ਭਜਾ ਦੇਣ ਵਾਲਾ। ਕਮਕ ਘੁੰਗਰੰ ਸੁਰੰ ਨਵੰਗ ਨਨਾਦ ਨਰੂਪੰ ਪ੍ਰਜਵਾਲ ਵਿਜੁਲ ਜੁਲੰ ਪਵਿੱਤਰ ਪਰਮ ਨਿਰਮਲੰ। ਤੇ ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਨੇ ਕਿ ਉਹ ਮਹਿਸੂਸ ਹੁੰਦਾ ਹੈ ਕਿ ਜਿਵੇਂ ਘੁੰਗਰੂਆਂ ਦੀ ਆਵਾਜ਼ ਆ ਰਹੀ ਹੋਵੇ, ਝਾਂਜਰਾਂ ਦੀ ਆਵਾਜ਼ ਛਣਕ ਰਹੀ ਹੋਵੇ ਜਦੋਂ ਮੈਦਾਨੇ ਜੰਗ ਦੇ ਅੰਦਰ ਆਪਣੇ ਸ਼ਸਤਰ ਚਲਾਉਂਦਾ ਹੈ, ਕਿ ਅਨੇਕਾਂ ਹੀ ਘੁੰਗਰੂ, ਅਨੇਕਾਂ ਹੀ ਝਾਂਜਰਾਂ ਛਣਕ ਰਹੀਆਂ ਹੋਣ, ਐਸੀ ਧੁਨੀ ਉਤਪੰਨ ਹੁੰਦੀ ਹੈ ਤੇ ਬਿਜਲੀ ਦੀ ਤਰ੍ਹਾਂ ਜਿਹੜੀ ਹੈ ਜਵਾਲਾ ਚਮਕਦੀ ਹੈ, ਭਾਵ ਜਿਵੇਂ ਬਿਜਲੀ ਲਿਸ਼ਕਾਰੇ ਮਾਰਦੀ ਹੈ, ਐਸੀਆਂ ਚਮਕਾਂ, ਐਸੇ ਲਿਸ਼ਕਾਰੇ ਪੈਂਦੇ ਹਨ। ਪਰਮ ਪਵਿੱਤਰ ਹੈ ਤੇ ਨਿਰਮਲ ਹੈ, ਜਿਹੜਾ ਸਭ ਤੋਂ ਨਿਰਾਲਾ ਹੈ ਤੇ ਸਭ ਤੋਂ ਵੱਖਰਾ ਹੈ, ਪਵਿੱਤਰ ਤੇ ਨਿਰਮਲ ਹੈ, ਕਿਸੇ ਦੇ ਨਾਲ ਭੈ ਭਾਵ, ਵਾਹਿਗੁਰੂ ਪਰ ਪਵਿੱਤਰੰ ਪਰਮ ਨਿਰਮਲੰ, ਜਿਹੜਾ ਪਵਿੱਤਰ ਹੈ, ਪਰਮ ਸਭ ਤੋਂ ਉੱਪਰ ਹੈ ਤੇ ਨਿਰਮਲ ਹੈ, ਜਿਸਦਾ ਜੋੜ ਕੋਈ ਨਹੀਂ ਪਾਇਆ ਜਾ ਸਕਦਾ। ਸੋ ਸਤਿਗੁਰੂ ਕਿਰਪਾ ਕਰਨ, ਅੱਜ ਦੀ ਹਾਜ਼ਰੀ ਨੂੰ ਸੰਗਤ ਜੀ ਆਪਾਂ ਇੱਥੋਂ ਤੱਕ ਹੀ ਸੰਕੋਚ ਲਵਾਂਗੇ, ਇਸ ਤੋਂ ਅੱਗੇ ਅਗਲੇ ਹਫ਼ਤੇ ਦੇ ਅੰਦਰ ਸਤਿਗੁਰੂ ਕਿਰਪਾ ਕਰਨਗੇ ਤੇ ਆਪ ਸੰਗਤ ਦੇ ਨਾਲ ਸਾਂਝੀ ਕਰਨ ਦਾ ਜਿਹੜਾ ਹੈ ਉਹ ਯਤਨ ਕਰਾਂਗੇ। ਸੋ ਇੱਥੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ ਕਿ ਯੁੱਧ ਦੇ ਮੈਦਾਨ ਦੇ ਅੰਦਰ ਉਸ ਪਰਮਾਤਮਾ ਦੇ ਸਰੂਪ ਨੂੰ ਚਿਤਰ ਕੇ, ਉਹਦੇ ਸ਼ਸਤਰਾਂ ਦੀ ਵਡਿਆਈ ਕਰਕੇ, ਉਸਦੀ ਤਾਕਤ ਨੂੰ, ਉਸ ਬਲ ਨੂੰ, ਉਸ ਸ਼ਕਤੀ ਨੂੰ ਨਮਸਕਾਰ ਕਰ ਰਹੇ ਨੇ ਜਿਹੜੀ ਸਭ ਦੇ ਅੰਦਰ ਵਰਤਦੀ ਹੈ ਉਸ ਪਰਮਾਤਮਾ ਦੀ ਕਿਰਪਾ ਦੁਆਰਾ। ਤੇ ਬਾਣੀ ਸੰਗਤ ਜੀ ਬੜੀ ਮਹਿੰਗੀ ਹੈ ਤੇ ਆਪ ਜੀ ਨੇ ਦੇਖਿਆ ਹੋਵੇਗਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸੰਦਾਬੰਦੀ, ਲਫ਼ਜ਼ਾਂ ਦੀ ਚੋਣ, ਉਚਾਰਨ ਦਾ ਢੰਗ, ਸਤਿਗੁਰੂ ਕਿਰਪਾ ਕਰਨ ਤਦ ਹੀ ਸਾਡੇ ਵਰਗੇ ਮਨਮੁੱਖਾਂ ਦੇ ਪੱਲੇ ਪੈ ਸਕਦਾ ਹੈ, ਨਹੀਂ ਤੇ ਕਈ ਵਾਰ ਏਡੀ ਮਹਿੰਗੀ ਬਾਣੀ ਹੈ ਉਚਾਰਨ ਕਰਨ ਵੇਲੇ ਵੀ ਜਿਹੜੀ ਸੰਗਤ ਜੀ ਕਠਿਨਾਈ ਆ ਜਾਂਦੀ ਹੈ, ਕਿਉਂਕਿ ਪਾਪੀ ਜੀਵ ਆ। ਸਤਿਗੁਰ ਦੀ ਇਸ ਕਿਰਪਾ ਨੂੰ, ਇਸ ਦਿਆਲਤਾ ਨੂੰ, ਇਸ ਨਿਰਮਾਣਤਾ ਨੂੰ ਅਸੀਂ ਸਮਝ ਨਹੀਂ ਸਕਦੇ, ਉਹ ਆਪ ਹੀ ਕਿਰਪਾ ਕਰੇ ਤੇ ਆਪਣੇ ਸੇਵਕਾਂ ਪਾਸੋਂ ਜਿਹੜੀ ਉਹ ਸੇਵਾ ਲੈ ਸਕਦਾ ਹੈ ਤੇ ਹੋਈਆਂ ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹੋਏ ਆਪ ਸੰਗਤਾਂ ਦੇ ਕੋਲੋਂ ਵਿਦਾ ਲਵਾਂ। ਅਗਲੇ ਹਫ਼ਤੇ ਸਤਿਗੁਰ ਨੇ ਕਿਰਪਾ ਕੀਤੀ ਤੇ ਫਿਰ ਆਪ ਸੰਗਤਾਂ ਦੇ ਦਰਸ਼ਨ ਦਿਆਰੇ ਕਰਨ ਦਾ ਯਤਨ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।